गुरदयाल सिंह का नॉवल अध चाननी रात का पंजवां अंग है झल्लां दी अग। दानी बिना सारा घर बार ही जिवें सुन्ना हो गया। जिद्दे दी गई सी मोदन दे चित्त च खोज ही पैंदी रहिंदी ते किते भी जी नहीं सी लगता। पराई अणस गोलू जिन्हों इत्थे हुंदिया उहने कदे चज नाल बुलाया नहीं सी, हुण कई वार एवें याद आउण लग पैंदा। काम दी रुत्त सिर ते सी पर काम नूं वड्डी रूह नहीं सी करदी। दो चार दस दिन लंघे पर दानी नूं कोई छड्डन ना आया। एक भुल्लरां दे रिश्तेदार दे हत्थ सुनेहा भेजिया तां सत्तवें अठवें दिन इन्ना क जवाब आया वी दानी दी छोटी भरजाई बीमार सी, इस करके कुछ दिन रोटी टुक ली दानी नूं होर अटकना पैणा सी। पहलां मोदन दा जी कीता आप जाके पता कर आए, फिर चित नहीं मन्निया। उंज वी इह गल होछी जी लगी। 15 दिनां पिछों वरियामा आपे ही आ गया। अपनी वहुटी दी बीमारी बारे उहने कई गल्लां विस्थार नाल दस्सियां ते फिर मोदन नूं सारी गल समझा के बड़े हम्मे नाल बोलिया, वेखो जी सरदार साहब, थोड़ी रोटी टुक दी तकलीफ दा सानू चंगी तरह पता है, पर साडा वी होर कौण है। वड्डी भैण मरी नूं 17 साल हो गए, होर हुण असीं वी किहदे नाल वरतीए। नाले साडा कुछ काम ही इन्ना कसूता होया पिया वी पछेत ते पछेत हुंदी जांदी आ। पर खैर जे तुसीं कहो तां असीं बीबी नूं अगली मस्या ताईं छड्ड जांगे, सानू हुक्म कर दिओ। पर थोड़ी साले हार तां मनदी नहीं, कहिंदी आ बीबी दा जापा इत्थे कराउणा है। मोदन नूं अचानक इस ख्याल ने सुचेत करता कि जे दानी दा जापा इत्थे होया तां उहनूं संभालू कौण। बेबे तां रोटी टुक वी मसां करदी सी, गोहा कूड़ा वी अद्धा पचद्धा आप करदा सी ते वरियामे दी गल सुण के उहनूं चित्तों रता तसली वी होई। पर पहलां वर्गी दुचित्ती च पैंदिआं बोलिया, तकलीफ तां सानूं बथेरी है, बाकी जिवें तुसीं कहो कर लांगे। वरियामा खुश हो के पूरी तसली नाल पिंड नूं मुड़ गया, पर उल्दू नूं जदों सारी गल दा पता लग्गिआ तां फिर भड़क पिआ। भई मोदन आए गल झूठ, उन्हें डरू वांग सिर हिलाउंदिआं कहा, जे सच्ची पुछदा अपनी इस गल ते पूरी रंजी है। साई लोकां उन्हां बंदिआं नूं तूं बाला जाणदा कि मैं, फिर जदों मैं तैनूं आखी जाना भी अब्बल तां तूं उदों ही नहीं सी तोरनी। चलो उह तां खैर होई निबड़ी गल, पर हुण तूं क्यों उत्थे छड्ड छड्डिआ है उहनूं? तैनूं की तसली है? खबरें उह साले एवें बाहरी बीमारी दा बहाना बना के रखी बैठे हुण, उन्हां नूं रोटियां खवाण दा चा जो है, मोदन ने कुछ व्यंग नाल कहा। ਉਹ ਤੈਨੂੰ ਕੀ ਪਤਾ ਮੋਦਨ ਸਿਆਂ, ਅਜੇ ਇਹਨਾਂ ਗੱਲਾਂ ਦਾ? ਵੱਡੇ ਦਾਨੇ ਬੁੜਿਆਂ ਵਾਂਗ ਸਿਰ ਹਿਲਾਉਂਦਿਆਂ ਰੁਲਦੂ ਬੋਲਿਆ, ਇਹ ਤਾਂ ਬਾਈ ਅਖੇ ਜਾਂ ਰਾਹ ਪੈ ਜਾਣੀ ਹੈ ਜਾਂ ਵਾਹ ਪੈ ਜਾਣੀ ਹੈ। ਖੈਰ ਰੱਬ ਸੁੱਖ ਰੱਖੇ, ਮੈਂ ਆਪ ਜਾਊਂ 5-4 ਦਿਨਾਂ ਤਾਈਂ, ਜਾਣਾ ਹੀ ਪਊ। ਤੂੰ ਤਾਂ ਬਸ ਕਰਤੀ ਉਹੀ ਗੱਲ ਜਿਹੜੀ ਕਰਨੀ ਸੀ। ਪਰ 5-4 ਦਿਨਾਂ ਦੀ ਥਾਂ 5-4-7 ਵੀ ਬੀਤ ਗਏ, ਨਾ ਰੁਲਦੂ ਜਾ ਸਕਿਆ ਨਾ ਮੋਦਨ। ਐਤਕੀ ਹਾੜੀ ਉਹਨਾਂ ਸਾਂਝੀ ਬੀਜਣ ਦੀ ਸਲਾਹ ਪਹਿਲਾਂ ਹੀ ਕੀਤੀ ਸੀ, ਜਿਸ ਕਰਕੇ ਦਿਨ ਰਾਤ ਇੱਕ ਲੱਤ ਇਸ ਖੇਤ ਰਹਿੰਦੀ, ਦੂਜੀ ਉਸ ਖੇਤ। ਇੰਨੇ ਚਿਰ ਤਾਂ ਹੀ ਦਾਨੀ ਦੇ ਪੇਕਿਆਂ ਤੋਂ ਸੁਨੇਹਾ ਅਤੇ ਇੱਕ ਚਿੱਠੀ ਵੀ ਆ ਗਈ। ਦਾਨੀ ਦੀ ਭਰਜਾਈ ਹੁਣ ਰਾਜੀ ਸੀ, ਪਰ ਦਾਨੀ ਜਾਪੇ ਮਗਰੋਂ ਹੀ ਆਊਗੀ, ਬਾਕੀ ਸਭ ਸੁੱਖ ਸ਼ਾਂਤ ਸੀ। ਮੋਦਨ ਦਾ ਦਿਲ ਟਿਕਾਣੇ ਆ ਗਿਆ। ਰੁਲਦੂ ਵੀ 2 ਦਿਨ ਕਿੜਕਿੜ ਕਰਨ ਪਿੱਛੋਂ ਚੁੱਪ ਕਰ ਗਿਆ, ਫਿਰ ਜਿਉਂ ਦੋਏ ਕੰਮ ਧੰਦੇ 'ਚ ਰੁੱਝੇ ਸਾਰੀ ਗੱਲ ਜਿਵੇਂ ਵਿਸਰੀ ਗਈ। ਪਰ ਇੱਕ ਦਿਨ ਚਾਨ ਚੱਕ ਕੇ ਜਿਵੇਂ ਭੁਚਾਲ ਆ ਗਿਆ, ਸਾਰੀ ਧਰਤੀ ਖੱਖੜੀ ਵਾਂਗ ਪਾਟ ਗਈ, ਹਰ ਸ਼ੈ ਟੁੱਟ ਭੱਜ ਗਈ। ਛੋਟਾ ਆਇਆ ਅਤੇ ਫਿੱਸ ਪਿਆ ਮੋਦਨ ਦੇ ਬਾਰ ਬਾਰ ਪੁੱਛਣ 'ਤੇ, ਫਿਰ ਤਾਂ ਕਰੜਾਈ ਨਾਲ ਕਹਿਣ 'ਤੇ ਉਹਨੇ ਦੱਸਿਆ ਕਿ ਘਣੇ ਦਾ ਵੱਡਾ ਮੁੰਡਾ ਉਹਨੂੰ ਅੱਜ ਉੱਚਾ ਨੀਵਾਂ ਬੋਲਿਆ ਸੀ। ਪਰ ਕੋਈ ਗੱਲ ਤਾਂ ਹੋਈ ਹੋਊ, ਮੋਦਨ ਨੇ ਪੂਰਾ ਤਾਣ ਲਾ ਕੇ ਆਪਣੇ ਆਪ ਨੂੰ ਕਾਬੂ ਕਰਦਿਆਂ ਪੁੱਛਿਆ। ਛੋਟਾ ਸੰਭਲ ਕੇ ਬੋਲਿਆ, ਮੈਂ ਉਹਨਾਂ ਦੇ ਸੀਰੀ ਨਾਲ ਗੱਲ ਕਰਕੇ ਕਪਾਹ ਵਾਲੇ ਵਿਹਲੇ ਵਾਹਣ 'ਚ ਦੀ ਗੱਡਾ ਲੰਘਾਇਆ, ਉਹ ਦੂਰੋਂ ਪਹਿਲਾਂ ਤਾਂ ਊਂ ਚੋਕਰਾਂ ਲਾਉਂਦਾ ਰਿਹਾ, ਹੁਣ ਕਿਉਂ ਸਰਦਾ ਲੱਗਦਾ ਨਾ ਪਤਾ ਅੱਡ ਹੋਣ ਦਾ, ਅਤੇ ਮਗਰੋਂ ਸਿੱਧਾ ਹੀ ਗੱਲ ਪੈ ਗਿਆ। ਕਹਿੰਦਾ ਮੁੜ ਕੇ ਇੱਧਰ ਦੀ ਗੱਡਾ ਲਿਆਇਆ ਤਾਂ ਖਬਰਦਾਰ ਨਹੀਂ, ਛੋਟਾ ਸ਼ਾਇਦ ਹਰਖਾਇਆ ਸਿੱਧਾ ਹੀ ਆ ਗਿਆ ਸੀ। ਉਹ ਇਹ ਬਿਲਕੁਲ ਨਹੀਂ ਸੀ ਸੋਚਿਆ ਕਿ ਜਦੋਂ ਉਹਨੇ ਜਾ ਕੇ ਤੱਤੇ ਘਾਹ ਗੱਲ ਦੱਸੀ ਤਾਂ ਮੋਦਨ ਦੇ ਮਨ 'ਤੇ ਇਹਦਾ ਕੀ ਅਸਰ ਪਊ। ਮੋਦਨ ਉਸੇ ਵੇਲੇ ਉੱਠ ਕੇ ਖੜ੍ਹਾ ਹੋ ਗਿਆ, ਉਹਨੇ ਘਣੇ ਦੇ ਮੁੰਡੇ ਦਾ ਨਾਂ ਲੈ ਕੇ ਮਾਂ ਦੀ ਗਾਲ ਕੱਢਦਿਆਂ ਕਚੀਚੀ ਵੱਟੀ, ਫਿਰ ਸੁਭਾਤ ਅੰਦਰ ਚਲਾ ਗਿਆ। ਛੋਟਾ ਆਪਣੀ ਮੂਰਖਤਾ ਅਤੇ ਪਛਤਾਉਂਦਾ ਨੂੰ ਠੰਡਾ ਕਰਨ ਦਾ ਯਤਨ ਕਰਦਿਆਂ ਮੰਜੇ 'ਤੇ ਬਿਠਾ ਕੇ ਸਮਝਾਉਣ ਲੱਗ ਪਿਆ ਵੀ ਜੇ ਇਹ ਕੁਝ ਕਰਨਾ ਹੁੰਦਾ ਤਾਂ ਘਣੇ ਦੇ ਸਾਰੇ ਮੁੰਡਿਆਂ ਨੂੰ ਵੀ ਉਹ ਇਕੱਲਾ ਹੀ ਦਵਾਲ ਨਹੀਂ, ਪਰ ਉਹ ਤਾਂ ਕਿਵੇਂ ਨਾ ਕਿਵੇਂ ਗੱਲ ਦਾ ਕੋਈ ਮੂੰਹ ਸਿਰ ਬਣਾਉਣਾ ਚਾਹੁੰਦਾ। ਛੋਟੇ ਦੇ ਸੰਭਾਲਣ ਉੱਤੇ ਵੀ ਮਾਮਲਾ ਸ਼ਾਇਦ ਨਾ ਸੰਭਲਦਾ, ਪਰ ਉੱਤੋਂ ਕੁਦਰਤੋਂ ਹੀ ਰੁਲਦੂ ਆ ਗਿਆ। ਸਾਰੀ ਗੱਲ ਪਤਾ ਲੱਗਣ 'ਤੇ ਉਹਨੂੰ ਵੀ ਕਰੂਪ ਜਿਹਾ ਬਰੜ ਚਿਹਰਾ ਹੋਰ ਘਣਾਉਣਾ ਹੋ ਗਿਆ। ਖੈਰ ਗੱਲ ਤਾਂ ਬਹੁਤ ਮਾੜੀ ਹੋਈ ਆ, ਉਹਨੇ ਪੱਗ ਦੇ ਢੱਠੇ 2-3 ਵਲਾਂ ਨੂੰ ਮੁੜ ਵਲੇਟਦਿਆਂ ਜਵਾਬ ਦਿੱਤਾ, ਪਰ ਹੁਣ ਐਂ ਦੜਵੱਟਿਆਂ ਵੀ ਕੰਮ ਸੂਤ ਨਹੀਂ ਆਉਣਾ, ਵੱਢ ਖਾਣੇ ਊਠ ਨੂੰ ਨਕੇਲ ਨਾਲ ਛਿੱਕਲਾ ਤਾਂ ਪਾਉਣਾ ਹੀ ਪੈਂਦਾ। ਛੋਟੇ ਨੇ ਰੁਲਦੂ ਦੇ ਰੁੱਖੜ ਚਿਹਰੇ ਵੱਲ ਤੱਕਿਆ ਤਾਂ ਉਹਨੂੰ ਗੁੱਸਾ ਆਇਆ, ਪਰ ਬੋਲਿਆ ਕੁਛ ਨਾ। ਦਿਨ ਦੇ ਛਪਾਰ ਨਾਲ ਛੋਟਾ ਜਦੋਂ ਘਰ ਨੂੰ ਗਿਆ
ਤਾਂ ਉਹਦਾ ਮਨ ਕੁਛ ਟਿਕਾਣੇ ਸੀ। ਫਿਰ ਵੀ ਦੂਰ ਤਾਈਓ ਮੁੜ ਮੁੜ ਇਉਂ ਪਛਾਣ ਝਾਕਦਾ ਗਿਆ ਜਿਵੇਂ ਸੁੱਕੀ ਕੜਬ ਦੇ ਕੁੰਨੂ 'ਚ ਚੰਗਿਆੜੀ ਸੁੱਟ ਚੱਲਿਆ ਹੋਵੇ। ਮੋਦਨ ਉਸ ਰਾਤ ਰੁਲਦੂ ਦੇ ਘਰ ਸੁੱਤਾ। ਉਹਨਾਂ ਦੋਹਾਂ ਨੇ ਪੀ ਕੇ ਬੜੀਆਂ ਗੱਲਾਂ ਕੀਤੀਆਂ। ਅੱਧੀ ਰਾਤ ਤਾਈਂ ਉੱਚੀ ਉੱਚੀ ਬੋਲਦੇ ਰਹੇ। ਰੁਲਦੂ ਨੇ ਆਪਣੀ ਚਤਰਾਈ ਕੁਝ ਅਜਿਹੇ ਢੰਗ ਨਾਲ ਵਰਤੀ ਸੀ ਕਿ ਇੱਕ ਵਾਰ ਤਾਂ ਉਹਨੂੰ ਸਾਰੀ ਗੱਲ ਹੀ ਠੱਪੀ ਠਪਾਈ ਗਈ ਜਾਪੀ। ਪਰ ਸੌਣ ਲੱਗਿਆ ਮੋਦਨ ਨੇ ਚਾਨਚੱਕ ਕਿਹਾ, ਲੈ ਵੀ ਹੁਣ ਕੋਈ ਡਰ ਨਹੀਂ। ਕਾਹਦਾ? ਰੁਲਦੂ ਨੇ ਭਵੱਤਰ ਕੇ ਮੋਦਨ ਵੱਲ ਵੇਖਿਆ, ਪਰ ਰਾਤ ਹਨੇਰੀ ਹੋਣ ਕਰਕੇ ਉਹਦੇ ਚਿਹਰੇ ਦਾ ਕੋਈ ਭਾਵ ਪ੍ਰਤੱਖ ਨਹੀਂ ਦਿਸ ਸਕਿਆ। ਕਾਸੇ ਦਾ ਵੀ? ਰੁਲਦੂ ਉਹਦੀ ਆਵਾਜ਼ ਤੋਂ ਤਾੜ ਗਿਆ ਵੀ ਜੋ ਹੋਣਾ ਸੀ ਹੋ ਚੁੱਕਿਆ ਅਤੇ ਹੁਣ ਇਸ ਮਾਮਲੇ ਨੂੰ ਥੋੜ੍ਹੇ ਤੋਂ ਥੋੜ੍ਹਾ ਨੁਕਸਾਨ ਨਾਲ ਨਜਿੱਠਿਆ ਜਾਣਾ ਹੀ ਇਹਦਾ ਹੱਲ ਸੀ। ਉਸ ਪਿੱਛੋਂ ਮੋਦਨ ਤਾਂ ਸ਼ਾਇਦ ਸੌਂ ਗਿਆ, ਪਰ ਰੁਲਦੂ ਨੂੰ ਪਹਿਰ ਦੇ ਤੜਕੇ ਤਾਂ ਹੀ ਨੀਂਦ ਨਹੀਂ ਆਈ। ਅਗਲੇ ਦਿਨ ਜਦੋਂ ਮੋਦਨ ਹੱਲ ਜੋੜ ਕੇ ਰੁਲਦੂ ਦੇ ਖੇਤ ਗਿਆ ਤਾਂ ਰੁਲਦੂ ਉਹਨੂੰ ਉੱਥੋਂ ਤਾਂ ਹੀ ਛੱਡਣ ਆਇਆ। ਮੁੜਨ ਲੱਗਿਆ ਉਹਨੂੰ ਨਿਆਣਿਆਂ ਵਾਂਗ ਸਮਝਾਉਂਦਿਆਂ ਬੋਲਿਆ, ਲੈ ਮੋਦਨ ਹੁਣ ਤੇਰੇ ਆਉਂਦੇ ਤਾਂ ਹੀ ਇੱਥੇ ਰਹੀ, ਮੇਰੇ ਆਉਂਦੇ ਤਾਂ ਹੀ ਇੱਥੇ ਰਹੀ, ਬਸ ਪਿੜ 'ਚ ਮੁੰਡੇ ਨੂੰ ਬਹਾ ਕੇ ਅਤੇ ਰੋਟੀ ਲੈ ਕੇ ਮੈਂ ਆਇਆ ਸਮਝ। ਅਤੇ ਮੋਦਨ ਨੂੰ ਜਿਵੇਂ ਉਹਦੀ ਕਿਸੇ ਗੱਲ ਦੀ ਸਮਝ ਨਹੀਂ ਆਈ। ਉਹਨੇ ਚੁੱਪ ਕਰਕੇ ਹਲ ਜੋੜ ਲਿਆ ਅਤੇ ਸਰਵੀ ਧਰਤੀ ਵਿੱਚ ਡੂੜ ਡੂੜ ਗਿੱਠ ਡੂੰਘਾ ਖੁੱਬਦਾ ਫਾਲਾ ਵੇਖ ਕੇ ਉਹਦੇ ਚਿੱਤ ਨੂੰ ਉੱਪਰੀ ਜੀ ਤਸੱਲੀ ਹੋਣ ਲੱਗ ਪਈ। ਕਿਤੇ ਕਿਤੇ ਜਿੱਥੇ ਥਾਂ ਵਧੇਰੇ ਪੋਲਲਾ ਹੁੰਦਾ ਉੱਥੇ ਉਹ ਹਥੀਲੀ ਨੂੰ ਜ਼ੋਰ ਜ਼ੋਰ ਨਾਲ ਦੱਬ ਦਿੰਦਾ ਅਤੇ ਸਣੇ ਚੌ ਦੇ ਮੁੰਨੇ ਦਾ ਹੇਠਲਾ ਹਿੱਸਾ ਵੀ ਮਿੱਟੀ 'ਚ ਜਾ ਧੱਸਦਾ। ਪਰ ਰੁਲਦੂ ਵਾਲਾ ਬਲਦ ਬਣ ਚੱਲਿਆ ਵਹਿੜਕਾ ਜਿਹੀ ਧੁਰਲੀ ਮਾਰਦਾ ਕਿ ਉਹਨੂੰ ਉਸੇ ਵੇਲੇ ਸੰਭਲਣਾ ਪੈਂਦਾ। ਕਰੜਾ ਹਲ ਜੇ ਪੁੱਟਿਆ ਜਾਂਦਾ ਤਾਂ ਵਹਿੜਕੇ ਦਾ ਗਿੱਟਾ ਡੰਗਿਆ ਜਾਣਾ ਸੀ। ਅਤੇ ਮੋਦਨ ਉਸੇ ਵੇਲੇ ਬਲਦ ਦੇ ਪਤਲੇ ਗਿੱਟਿਆਂ ਅਤੇ ਕਾਲੇ ਸ਼ਾਹ ਖੁਰਾਂ ਵਾਲੇ ਵੱਲ ਨਿਗਾਹ ਗੱਡ ਕੇ ਤੱਕਣ ਲੱਗ ਪੈਂਦਾ ਅਤੇ ਖੋਰੋ ਨੂੰ ਲਹੂ ਲੁਹਾਣ ਹੋਏ ਲੱਗਦੇ। ਉਹ ਬਚ ਕੇ ਜਿਉਣ ਜੋਗਿਆ ਉਸੇ ਵੇਲੇ ਉਹ ਬਲਦ ਨੂੰ ਕਾਬੂ ਕਰਨ ਲਈ ਪੁਚਕਾਰਦਾ, ਪਰ ਪਤਾ ਨਹੀਂ ਉਹਦੇ ਮੂੰਹ ਆਵਾਜ਼ ਕਿਵੇਂ ਨਿਕਲਦੀ ਕਿ ਦੋਵੇਂ ਬਲਦ ਦੀ ਸੰਭਲਣ ਦੀ ਥਾਂ ਸਗੋਂ ਹੋਰ ਤੜਫ ਉੱਠਦੇ। ਮਸਾਂ 10 ਕੁ ਹਲਾਵਾਂ ਹੀ ਬਲੀਆਂ ਹੋਣਗੀਆਂ ਕਿ ਸੂਰਜ ਦੇ ਢਾਂਗੇ ਉੱਚਾ ਹੋ ਆਇਆ। ਉਹਨੂੰ ਆਪਣੇ ਗਿੱਟੇ ਗੋਡਿਆਂ 'ਚ ਝੀਸਾਂ ਪੈਂਦੀਆਂ ਲੱਗੀਆਂ। ਬਲਦ ਖੜਾ ਕੇ ਵੱਟ ਉੱਤੇ ਬਹਿ ਗਿਆ। ਉਹਦਾ ਨਗੌਰੀ ਤਾਂ ਅੱਖਾਂ ਮੀਚ ਕੇ ਜਿਵੇਂ ਸੁੱਤੋ ਨੀਂਦਾ ਖੜੋ ਗਿਆ, ਪਰ ਰੁਲਦੂ ਵਾਲਾ ਰਿਹਾ ਢਾਂਡੀ ਵਾਂਗ ਕੌੜ ਕੌੜਾ ਸੀ ਪਾਸੀ ਝਾਕਦਾ ਰਿਹਾ। ਮੋਦਨ ਨੇ ਦੂਰ ਤਾਈਂ ਨਿਗਾਹ ਮਾਰੀ। ਟਾਵੇਂ ਟਾਵੇਂ ਖੇਤੀ ਖੜੋਤੀਆਂ ਕਪਾਹ ਦੀਆਂ ਸੁੱਕੀਆਂ ਛਿੱਟੀਆਂ ਉਹਨੂੰ ਜੇਲ੍ਹ ਕੋਠੜੀਆਂ ਦੇ ਬੂਹਿਆਂ ਦੀਆਂ ਸੀਖਾਂ ਵਰਗੀਆਂ ਲੱਗੀਆਂ। ਵਿੱਚ ਵਿੱਚ ਅਗੇਤੀਆਂ ਬੀਜੀਆਂ ਸਰਵਾਂ ਦੀ ਹਰੇਵਾਈ ਰੁੱਖੀ ਅਣਵਾਈ ਪੈਲੀ ਦੇ ਵੱਢਾਂ ਵਿੱਚ ਘਰ ਆਉਣ ਲੱਗੀ, ਜਿਵੇਂ ਕਿਸੇ ਕੁੱਡਰ ਨੇ ਮੈਲੇ ਲੱਠੇ ਦੀ ਸਲਵਾਰ ਸ਼ਨੀਲ ਦੀਆਂ ਹਰੀਆਂ ਟਾਕੀਆਂ ਲਾਈਆਂ ਹੋਣ। ਪਰ ਰੁਲਦੂ ਦੇ ਨਾਲ ਖੇਤਾਂ ਤੋਂ ਗਾਂ ਦੂਰ ਸਾਰੇ ਕੱਸੀ ਦੇ ਪਾਲੋ ਪਾਲ ਖੜੋਤੀਆਂ ਘੁੱਡੇ ਦੀਆਂ ਬੰਨੀਆਂ ਟਾਹਲੀਆਂ ਦੇ ਸੰਨ ਧੁਰੋ ਧੁਰ ਪਿੰਡ ਦੀਆਂ ਨਿਆਈਆਂ ਤੱਕ ਸਾਰਾ ਸੰਨ ਖਿੜਾ ਛੱਡਿਆ ਸੀ, ਜਿਵੇਂ ਧਰਤੀ ਨੂੰ ਭਾਗ ਲੱਗੇ ਹੋਏ ਹੋਣ। ਪਰ ਜਦੋਂ ਉਹਨੂੰ ਖਿਆਲ ਆਇਆ ਕਿ ਇਸ ਵਿੱਚ ਅੱਧੀਆਂ ਬਹੁਤੀ ਹਰੇਵਾਈ ਦੇ ਮਾਲਕ ਘਣੇਕੇ ਅਤੇ ਮੀਰਾਬ ਸਨ, ਤਾਂ ਸਾਰੀ ਧਰਤੀ 'ਚ ਧੂੰਏ ਵਰਗਾ ਇੱਕ ਗੁਬਾਰ ਉੱਠਦਾ ਲੱਗਿਆ। ਫਿਰ ਲਾਟਾਂ ਮੱਚਦੀਆਂ ਦਿਸੀਆਂ ਅਤੇ ਪਲਾਂ 'ਚ ਚਾਰ ਚੁਫੇਰੇ ਉਹ ਸੱਚੀ ਸੇਕ ਮਾਰਨ ਲੱਗ ਪਿਆ। ਉਹਨੇ ਉੱਠ ਕੇ ਆਪਣੇ ਵਾਲੇ ਬਲਦ ਦਾ ਖਿਆਲ ਕੀਤੇ ਬਿਨਾਂ ਦੋਹਾਂ ਬਲਦਾਂ ਦੇ ਇੱਕ ਇੱਕ ਪ੍ਰਾਣੀ ਜੜਤੀ। ਬਲਦ ਤਰਹਿ ਕੇ ਤਿੱਖੇ ਹੋ ਕੇ ਤੁਰੇ ਤਾਂ ਹਲ ਮਸਾਂ ਸੰਭਲਿਆ। ਪੀਜੂ ਲਹੂ ਮੇਰੇ ਦੁਸ਼ਮਣਾਂ ਦਾ, ਕਚੀਚੀ ਵੱਟ ਕੇ ਉਹਨੇ ਇੱਕ ਇੱਕ ਪ੍ਰਾਣੀ ਹੋਰ ਮਾਰੀ ਅਤੇ ਤਿੰਨਾਂ ਕਨਾਲਾਂ ਦਾ ਹਲਾਂ ਦਾ ਗੇੜਾ ਅੱਖ ਪਲਕਾਰ 'ਚ ਹੀ ਪੂਰਾ ਕਰ ਲਿਆ। ਪਰ ਉਸੇ ਥਾਂ ਉੱਤੇ ਮੁੜ ਪਹੁੰਚਦਿਆਂ ਫਿਰ ਆਪਣੇ ਗਿੱਟੇ ਗੋਡੇ ਥੱਕੇ ਥੱਕੇ ਮਹਿਸੂਸ ਹੋਏ। ਸਿਰ ਨੀਵਾਂ ਪਾਈ ਉਹਨੇ ਬਲਦਾਂ ਨੂੰ ਬੁਸ਼ਕਰ ਮਾਰੀ ਅਤੇ ਮੱਠੇ ਕਰ ਲਏ। ਅਗਲੀ ਹਲਾਂ ਵੜਦਿਆਂ ਪਹਿਲਾਂ ਭੰਬੂ ਤਾਰੇ ਜੇ ਅਤੇ ਫਿਰ ਕੋਈ ਉਪਰੇ ਉਪਰੇ ਬੰਦਿਆਂ ਦੀਆਂ ਸ਼ਕਲਾਂ ਦਿਸਣ ਲੱਗ ਪਈਆਂ। ਇੱਕ ਦੀ ਤਾਂ ਨੱਕ ਅਤੇ ਦਾੜ੍ਹੀ ਘਣੇ ਅਰਗੀ ਸੀ, ਇੱਕ ਦੀਆਂ ਅੱਖਾਂ ਦਾਨੀ ਅਰਗੀਆਂ ਅਤੇ ਸਰੀਰ ਚਾਚੀ ਪਰਸੀਨੀ ਅਰਗਾ, ਇੱਕ ਹੋਰ ਦਾ ਸਾਰਾ ਰੰਗ ਰੂਪ ਹੀ ਦਿਓਵਾਂ ਵਰਗਾ ਸੀ ਅਤੇ ਪੈਰ ਚੁੜੇਲਾਂ ਵਾਂਗ ਪੁੱਠੇ ਸਨ। ਵਾਹ ਖਰੂ! ਉਹਨੇ ਤਰਹਿ ਕੇ ਸਿਰ ਉੱਚਾ ਕੀਤਾ ਅਤੇ ਪੋਲੀ ਛਾਂਟ ਦੋਹਾਂ ਬਲਦਾਂ ਦੇ ਪੁੜਿਆਂ ਨੂੰ ਝੁਆ ਕੇ ਥਿੜਕਵੀਂ ਵਜੀਬ ਨਾਲ ਕਿਹਾ, ਓਏ ਜਿਉਂਦੇ ਰਹੋ ਮੇਰੇ ਸੋਹਣਿਓ, ਸੰਭਲ ਕੇ ਸੰਭਲ ਕੇ। ਪਰ ਉਹਨਾਂ ਨੂੰ ਸੰਭਲਣ ਲਈ ਕਹਿੰਦਿਆਂ ਉਹਨੂੰ ਆਪਣੇ ਪੈਰ ਮੁੜ ਮੁੜ ਕਦੇ ਚੌਥੀ ਓੜ ਨੂੰ ਮਿੱਧਦੇ ਦਿਸਦੇ, ਕਦੇ ਅਣਵਾਹੇ ਪਾਸੇ ਦੇ ਕਰਚੇ ਸੇਲੇ ਦੀਆਂ ਨੋਕਾਂ ਵਾਂਗ ਚੁੱਭਦੇ ਮਹਿਸੂਸ ਹੁੰਦੇ ਸੀ। ਰੁਲਦੂ ਰੋਟੀ ਲੈ ਕੇ ਆ ਗਿਆ ਸੀ, ਪਰ ਉਹ ਤੋਂ ਅਜੇ ਵਾਹਣ ਅੱਧਾ ਵੀ ਨਹੀਂ ਸੀ ਵਾਹਿਆ ਗਿਆ। ਰੋਟੀ ਖਾਣ ਬੈਠੇ ਤਾਂ ਰੁਲਦੂ ਉੱਚੀ ਉੱਚੀ ਹੱਸਦਿਆਂ ਚਾਚੀ ਨਿਹਾਲੀ ਦੇ ਵੱਡੇ ਮੁੰਡੇ ਦੀ ਗੱਲ ਸੁਣਾਉਣ ਲੱਗ ਪਿਆ, ਜਿਹਦੀ ਤੀਵੀਂ ਪੇਕੀ ਜਾਪਾ ਕਰਨ ਗਈ ਹੋਈ ਸੀ। ਮੇਰਾ ਸਾਲਾ ਭੋਲੀ ਚਮਿਆਰੀ ਕੋਲ ਜਾ ਵੜਿਆ ਰਾਤ ਨੂੰ, ਅੱਗੋਂ ਭਾਈ ਘੋਨੂ ਨੂੰ ਜਾਗ ਆ ਗਈ। ਉਹਦੀ ਟਿੰਡ ਚਿਲਕਦੀ ਵੇਖ ਕੇ ਭਵੱਤਰ ਗਿਆ, ਕਹਿੰਦਾ ਮੈਂ ਤਾਂ ਬੇਬੇ ਦੀ ਜੁੱਤੀ ਪੁੱਛਣ ਆਇਆ ਸੀ। ਘੋਨੂ ਗਾਹਾਂ ਉਹਦਾ ਪਿਓ ਕਹਿੰਦਾ ਬੇਬੇ ਨੂੰ ਜੁੱਤੀ ਅੱਜ ਰਾਤ ਨੂੰ ਚਾਹੀਦੀ ਆ, ਸਾਰਦੀ ਨਹੀਂ ਇੱਕ ਦੋ ਦਿਨ। ਘੋਨੂ ਨੂੰ ਸਿਰੇ ਹੁੰਦਾ ਵੇਖ ਕੇ ਗੱਲ ਟਾਲ ਕੇ ਕਹਿੰਦਾ ਮੈਂ ਐਂ ਤਾਂ ਸਰਜੂ ਅਜੇ 4-5 ਦਿਨ ਤੇ ਕੱਚਾ ਲਿਲ ਅਰਗਾ ਹੋ ਕੇ ਕੰਨ ਵਲੇੜ ਕੇ ਮੁੜ ਆਇਆ।
ਲੈ ਸਾਲੇ ਆਸ਼ਕੀ ਮਸ਼ੂਕੀ ਦੇ ਕੰਜਰ ਦਿਓ, ਜੇ ਖੇਹ ਖਾਣੀ ਹੈ ਤਾਂ ਕਿਤੇ ਥਾਂ ਸਿਰ ਡਿੱਗੋ, ਕਾਂਗੂ ਗੰਦ 'ਚ ਚੁੰਝਾ ਕਾਹਨੂੰ ਮਾਰਦੇ ਫਿਰਦੇ ਹੋ, ਅਤੇ ਉਸ 'ਚ ਮਿਆਰੀ ਦੀ ਸ਼ਕਲ ਵੇਖੋ, ਸਾਲੀ ਦੀ ਡੈਣਾ ਅਰਗੇ ਤਾਂ ਦੰਦ ਹੈ ਉਹਦੇ ਸਾਲੇ ਬੰਦਿਆਂ ਦੇ। ਰੁਲਦੂ ਨੇ ਇਹ ਗੱਲ ਛੱਡੀ ਤਾਂ ਦੂਜੀ ਛੋਹ ਲਈ, ਪਰ ਮੋਦਨ ਨੂੰ ਲੱਗਿਆ ਰੁਲਦੂ ਉਹਨੂੰ ਵਰਚਾ ਰਿਹਾ ਸੀ। ਇਹ ਸੋਚ ਨਾਲ ਹੀ ਉਹਨੂੰ ਖਿਝ ਆਉਣ ਲੱਗ ਪਈ ਅਤੇ ਖੰਨਾ ਕੋ ਰੋਟੀ ਦੀ ਭੁੱਖ ਰੱਖ ਕੇ ਉੱਠ ਖੜੋਤਾ। ਉਹਦੇ ਹੱਥ ਨੇ ਰੁਲਦੂ ਦੇ ਤੋਂ ਵੇਰ ਕੇ ਮੋਦਨ ਘਰ ਦੀ ਕੱਢੀ ਪੌਣੀ ਬੋਤਲ ਪੀ ਗਿਆ। ਕਮਲੀਆਂ ਰਮਲੀਆਂ ਗੱਲਾਂ ਮਾਰਦਿਆਂ ਜਦੋਂ ਰੋਟੀ ਖਾ ਕੇ ਮੰਜਿਆਂ 'ਤੇ ਪਏ ਤਾਂ ਮੋਦਨ ਅਸਲ ਵੱਟੇ ਲੈਣ ਲੱਗ ਪਿਆ। ਛੋਟੇ ਦੀਆਂ ਦੱਸੀਆਂ ਗੱਲਾਂ ਸਾਰੇ ਪਿੰਡੇ ਉੱਤੇ ਸੂਲਾਂ ਚੁੱਭਣ ਲੱਗ ਪਈਆਂ। ਬੇਚੈਨੀ ਵੱਧਦੀ ਗਈ, ਫਿਰ ਚਾਨ ਚੱਕ ਮੰਜੇ ਤੋਂ ਉੱਠ ਬੈਠਾ। ਕੀ ਗੱਲ ਆ, ਰੁਲਦੂ ਨੇ ਜਾਗੋ ਮੀਚੀ 'ਚ ਘਬਰਾ ਕੇ ਪੁੱਛਿਆ। ਗੱਲ ਤਾਂ ਕੁਛ ਨਹੀਂ, ਥਿੜਕਦੇ ਹੱਥੀਂ ਸਿਰ 'ਤੇ ਪੱਗ ਵਲੇੜਦਿਆਂ ਉਹਨੇ ਕਿਹਾ, ਐਵੇਂ ਚਿੱਤ ਨੂੰ ਘਬਰਾ ਜਿਹਾ ਆ ਗਿਆ ਸੀ। ਪਾਣੀ ਦਾ ਕੌਲਾ ਪੀ ਲੈ ਤੌੜੇ 'ਚੋਂ, ਰੁਲਦੂ ਨੇ ਸੁੱਤੇ ਸੁਭਾਈ ਕਿਹਾ। ਪਰ ਮੋਦਨ ਦੇ ਸਿਰ 'ਤੇ ਪੱਗ ਵਲੇਟਣ ਦਾ ਖਿਆਲ ਆਉਂਦੇ ਉਹ ਵੀ ਉੱਠ ਕੇ ਬਹਿ ਗਿਆ। ਪਰ ਹੁਣ ਤੂੰ ਚੱਲਿਆ ਕਿੱਧਰ? ਘਰੇ। ਘਰੇ? ਮੋਦਨ ਚੁੱਪ ਕਰਕੇ ਬਾਹਰ ਨੂੰ ਤੁਰ ਪਿਆ। ਰੁਲਦੂ ਘਬਰਾ ਗਿਆ, ਉਹਨੇ ਹੌਲੀ ਦੇਣੇ ਜੁੱਤੀ ਪਾਈ ਅਤੇ ਮੋਦਨ ਵਾਂਗ ਹੀ ਪੱਗ ਵਲੇਟਦਾ ਉਹਦੇ ਮਗਰ ਤੁਰ ਪਿਆ। ਫਿਰਨੀ 'ਤੇ ਜਾ ਕੇ ਉਹਨੇ ਮੋਦਨ ਦੇ ਪੈਰ ਥਿੜਕਦੇ ਵੇਖੇ। ਕਾਲੇ ਪੈਰੀ ਉਹਦੇ ਨਾਲ ਰਲਣ ਦਾ ਯਤਨ ਕੀਤਾ, ਪਰ ਮੋਦਨ ਨੇ ਉਹਨੂੰ ਰਲਣ ਨਹੀਂ ਦਿੱਤਾ। ਰੁਲਦੂ ਥੋੜ੍ਹੀ ਵੱਟ ਤੋਂ ਹੀ ਪਿਛਾਂਹ ਮੁੜ ਪਿਆ, ਪਰ ਜਦੋਂ ਤਾਈਂ ਮੋਦਨ ਬਰਛਾ ਲੈ ਕੇ ਚਾਚੀ ਨਿਹਾਲੀ ਦੇ ਘਰ ਕੋਲ ਅੱਪੜਿਆ ਤਾਂ ਰੁਲਦੂ ਵੀ ਘਾਬਰਿਆ ਘਾਬਰਿਆ ਘਰੋਂ ਗੰਡਾਸੀ ਚੁੱਕ ਕੇ ਉਹਦੇ ਨਾਲ ਜਾ ਰਲਿਆ। ਉਹਨੂੰ ਵੀ ਜਿਵੇਂ ਮੋਦਨ ਵਾਂਗ ਹਵਾ ਲੱਗ ਕੇ ਨਸ਼ਾ ਭੜਕ ਪਿਆ ਸੀ। ਲੈ ਬਾਈ, ਅੱਜ ਫਿਰ ਤੂੰ ਕਰ ਲੈ ਆਪਦਾ ਰਾਂਝਾ ਰਾਜੀ, ਕਰ ਹੀ ਲੈ, ਸਾਡੀ ਤਾਂ ਖੈਰ ਹੈ, ਉਹਨੇ ਮਗਰੋਂ ਕਰਾਰ ਨਾਲ ਮੋਦਨ ਨੂੰ ਕਿਹਾ। ਮੋਦਨ ਨੇ ਭੌਂ ਕੇ ਪਿਛਾਂਹ ਵੇਖਿਆ ਅਤੇ ਨਾਲ ਦੀ ਨਾਲ ਉੱਚੀ ਲਲਕਾਰਾ ਮਾਰ ਕੇ ਗੱਜਿਆ, ਓਏ ਚੱਬ ਜੂ, ਅੱਜ ਮੇਰੇ ਸਾਲਿਆਂ ਨੂੰ ਕੋਈ ਹੈ ਮਾਈ ਦਾ ਲਾਲ ਤਾਂ ਆਵੇ ਮੈਦਾਨ 'ਚ, ਨਿੱਤਰੇ ਜਵਾਈ ਦੇ ਸਾਹਮਣੇ ਲੱਗੇ ਤਾਂ ਸਹੀ ਮੱਥੇ, ਓਏ। ਅਤੇ ਇੰਝ ਸਨਾਟਾ ਛਾ ਗਿਆ ਜਿਵੇਂ ਸਾਰਾ ਪਿੰਡ ਉੱਜੜ ਗਿਆ ਹੋਵੇ, ਲੋਕ ਅੰਦਰੀ ਦੜ ਵੱਟ ਗਏ, ਇਕੱਲੇ ਘਣੇ ਕੇ ਘਰ ਹੀ ਰੌਲਾ ਪੈਂਦਾ ਸੁਣਿਆ। ਮੋਦਨ ਗਲੀ ਦੇ ਮੋੜ ਕੋਲੋਂ ਸਿਰ ਮੈਦਾਨ ਭੱਜ ਕੇ ਘਣੇ ਕੇ ਵੱਡੇ ਬੂਹੇ ਅੱਗੇ ਜਾ ਖੜੋਤਾ ਅਤੇ ਉਹਦਾ ਨਾਂ ਲੈ ਕੇ ਊਠ ਵਾਂਗ ਬੁੱਕਦਿਆਂ ਕਲਕਾਰੀ ਮਾਰੀ, ਆ ਓਏ ਮਰਿਆ ਰਾਕਸ਼ਾ, ਤੇਰੀ ਛੋਟੀ ਨਾਲ ਲੈ ਲਾਂ ਓਏ ਫੇਰੇ, ਆ ਕੱਢ ਆਪਦੇ ਵੱਡੇ ਸੂਰਮਿਆਂ ਨੂੰ ਬਾਹਰ, ਜਿਹੜੇ ਤੂੰ ਸਾਡੇ ਸਿੱਧੀ ਕੀਤੀ ਵੱਟ ਨੂੰ ਅਜੇ ਤਾਈਂ ਛੇੜੀ ਗਈ। ਹਿਸ਼! ਅਤੇ ਉਹਦੀ ਹਿੱਕ 'ਚ ਮੱਚਦੀ ਲਾਟ ਸਾਰਾ ਅੰਦਰ ਬਾਹਰ ਲੂੰਹਦੀ ਜਾ ਰਹੀ ਸੀ। ਘਣੇ ਕਿ ਪੱਕੇ ਦਰਵਾਜ਼ੇ ਦੇ ਬਨੇਰੇ ਉੱਤੋਂ ਦੀ ਕਿਸੇ ਨੇ ਉੱਕੜ ਕੇ ਵੇਖਿਆ ਅਤੇ ਦੱਬਵੀਂ ਆਵਾਜ਼ 'ਚ ਕਿਸੇ ਦਾ ਬਰੜਾਟ ਵੀ ਸੁਣਿਆ। ਮੋਦਨ ਨੇ ਬਨੇਰੇ ਵੱਲ ਨਿਗਾਹ ਗੱਡਦਿਆਂ ਦੋ ਕਦਮ ਪਿਛਾਂਹ ਹਟ ਕੇ ਗਲੀ ਦੇ ਵਿਚਕਾਰ ਸਾਰੇ ਜ਼ੋਰ ਨਾਲ ਸੇਲੇ ਦੀ ਘੋਪ ਤਸਾਉਂਦਿਆਂ ਕਚੀਚੀ ਵੱਟ ਕੇ ਦੰਦ ਪੀਂਦਿਆਂ ਹੀ ਕਲਕਾਰੀ ਹੋਰ ਮਾਰੀ, ਕੋਈ ਹੈ ਓਏ ਜਿਉਂਦਾ ਘਣੇ ਕੇ ਜਵਾਈ ਨਾਲ ਹੱਥ ਮਿਲਾਉਣ ਵਾਲਾ? ਲੈ ਫਿਰ ਜਾਈ ਨਾ ਹੁਣ। ਘਣੇ ਕੇ ਵਿਹੜੇ 'ਚੋਂ ਜਵਾਬ ਆਇਆ ਅਤੇ ਫਿਰ ਬੂਹਾ ਖੁੱਲਦਿਆਂ ਹੀ ਦੁਨਾਲੀ ਦੇ ਫਾਇਰ ਦਾ ਤੜਾਕਾ ਸੁਣਿਆ। ਮੋਦਨ ਅੰਨਾ ਹੋ ਕੇ ਬਰਛਾ ਸਿੱਧਾ ਕਰੀ ਬੂਹੇ 'ਚ ਖੜੋਤੇ ਘਣੇ ਦੇ ਛੋਟੇ ਮੁੰਡੇ ਵੱਲ ਭੱਜਿਆ, ਪਰ ਉਹ ਤਖਤੇ ਦੀ ਓਟ ਲੈ ਕੇ ਪਛਾਣ ਲੁੱਕ ਗਿਆ। ਬਰਛਾ ਥੜੀ 'ਚ ਵੱਜ ਕੇ ਥਿੜਕਿਆ ਅਤੇ ਮੋਦਨ ਦੇ ਪੈਰ ਨਿਕਲ ਗਏ। ਬਚ ਕੇ ਹੋਏ ਮੋਦਨਾ? ਮਗਰੋਂ ਰੁਲਦੂ ਦਾ ਲਲਕਾਰਾ ਸੁਣਿਆ। ਪੈਰ ਪਰ ਐਨ ਉਸੇ ਵੇਲੇ ਉਹਨੇ ਸਾਹਮਣੇ ਉਹ ਗੰਡਾਸੀ ਲਈ ਭੱਜਿਆ ਆਉਂਦਾ ਸੱਜਣ ਵੇਖਿਆ ਅਤੇ ਰੁਲਦੂ ਗੋਲੀ ਵਾਂਗ ਮੋਦਨ ਵੱਲ ਵਧਿਆ, ਪਰ ਵੇਲਾ ਖੁੰਝ ਗਿਆ ਸੀ। ਸੱਜਣ ਉਹਦੇ ਅੱਪੜ ਨੂੰ ਪਹਿਲਾਂ ਮੋਦਨ ਦੇ 3-4 ਗੰਡਾਸੀਆਂ ਮਾਰ ਗਿਆ ਸੀ। ਘਰ ਦਾ ਘਰ ਕਿਉਂ ਵੱਢ ਕੇ ਮਰਦੇ ਹੋ ਇਹ ਦੁਸ਼ਮਣੋ? ਰੁਲਦੂ ਨੇ ਸੱਜਣ ਦੇ ਸਿਰ 'ਤੇ ਆ ਕੇ ਲਲਕਾਰਾ ਮਾਰਿਆ ਅਤੇ ਨਾਲ ਇੱਕ ਪੁੱਠੀ ਗੰਡਾਸੀ ਸੱਜਣ ਦੇ ਮੋਹਰਾਂ 'ਚ ਮਾਰੀ। ਸੱਜਣ ਗੰਡਾਸੀ ਵੱਜਦਿਆਂ ਹੀ ਥਿੜਕ ਕੇ ਕੰਧ ਨਾਲ ਜਾ ਵੱਜਿਆ, ਪਰ ਉੱਠ ਕੇ ਇੱਕ ਚੀਚੀ ਵੱਟਦਿਆਂ ਜਦੋਂ ਰੁਲਦੂ ਨੂੰ ਪਿਆ ਤਾਂ ਰੁਲਦੂ ਨੇ ਸਿੱਧੀ ਗੰਡਾਸੀ ਮਾਰ ਕੇ ਉਹਦੀ ਗੰਡਾਸੀ ਦਾ ਦਸਤਾ ਵਿਚਾਲੇ ਉਹ ਗਾਜਰ ਵਾਂਗ ਵੜਤਾ। ਫਿਰ ਦੰਦ ਕਰੀਚਦਿਆਂ ਚੀਕਿਆ, ਜਾਂਦਾ ਰਹਿ ਸੱਜਣਾ, ਸਾਰੇ ਘਰ ਦੀ ਪੱਟੀ ਮੇਸ ਹੋ ਜੂਗੀ, ਮੈਥੋਂ ਕੋਈ ਕਾਰਾ ਹੋ ਜੂ, ਜਾਂਦਾ ਰਹਿ ਜੇ ਭਲਾ ਮਾਨਸਾ ਤਾਂ। ਸੱਜਣ ਭੋਥਾ ਸਾਂਭਦਾ ਭੱਜ ਕੇ ਘਣੇ ਕੇ ਅੰਦਰ ਜਾ ਵੜਿਆ। ਅੰਦਰੋਂ ਰੁਲਦੂ ਨੇ ਉਹਦੀ ਚੀਕਵੀਂ ਕਲਕਾਰੀ ਸੁਣੀ, ਇਹਨੇ ਦੁਸ਼ਮਣ ਨੇ ਸਾਡਾ ਘਰ ਪੱਟਤਾ ਹੋਏ, ਕਿਤੋਂ ਜੋਗੇ ਨਹੀਂ ਛੱਡਿਆ, ਹਾਏ ਹੋਏ ਮੋਦਨਾ, ਖਾ ਜਾ ਹੋਏ ਤੈਨੂੰ ਕੱਚੇ ਨੂੰ। ਪਰ ਮੋਦਨ ਸੱਪ ਵਾਂਗ ਮੇਲ ਦਾ ਥੜੀ ਕੋਲ ਡਿੱਗਿਆ ਪਿਆ ਸੀ, ਉਹਦਾ ਕੁੜਤਾ ਭੋਥਾ ਅਤੇ ਪੱਗ ਲਹੂ ਨਾਲ ਗੱਚ ਹੋਏ ਪਏ ਸੀ। ਉਹਦੇ 'ਤੇ ਨਿਗਾਹ ਪੈਂਦਿਆਂ ਰੁਲਦੂ ਦੀ ਹਿੱਕ 'ਚੋਂ ਹੱਥ ਲੰਮੀ ਲਾਟ ਨਿਕਲੀ ਅਤੇ ਆਪਣੇ ਅੰਦਰੋਂ ਕਿਸੇ ਬੁੱਕ ਦੇ ਰਾਖਸ਼ ਦੀ ਦਹਾੜ ਸੁਣੀ। ਅੱਖਾਂ ਮੂਹਰੇ ਅੱਗ ਦੀਆਂ ਲਾਟਾਂ ਵਰਗੇ ਵੱਡੇ ਵੱਡੇ ਆਕਾਰ ਦਿਸੇ, ਜਵਾਨੀ ਦੀ ਸਾਥਣ 2.5 ਸੇਰ ਤੇਲ ਪਿਆ ਕੇ ਕਾਲੀ ਸ਼ਾਹ ਕੀਤੀ ਡਾਂਗ ਨੂੰ ਜੜੀ ਅਤੇ ਸੰਘਣੇ ਹਨੇਰੇ 'ਚ ਬਿਜਲੀ ਵਾਂਗ ਲਿਸ਼ਕਦੀ ਆਪਣੀ ਗੰਡਾਸੀ ਵੱਲ ਤੱਕ ਕੇ ਥਬੂਕਾ ਮਾਰਦਿਆਂ ਪਿਛਾਂਹ ਹੋ ਖੜੋਤਾ ਅਤੇ ਉਹਦੀ ਅਗਲੀ ਕਿਲਕਾਰੀ ਨੇ ਛੱਪੜ ਵਾਲੇ ਬੁੱਢੇ ਬੋੜ ਦੇ ਪੱਤੇ ਵੀ ਕੰਬਾ ਦਿੱਤੇ। ਆਏ ਓਏ ਘਰ ਦਾ ਘਰ ਲੜਾ ਕੇ ਮਾਰਨ ਵਾਲੇ ਹੋ ਨਾਰਦੋ, ਆਓ ਹੁਣ ਵੇਖਾਂ ਤੁਹਾਡੀਆਂ ਦੁਨਾਲੀਆਂ, ਮੂੰਹ ਤਾਂ ਕੱਢੋ ਬਾਹਰ ਜੇ ਤੁਹਾਨੂੰ ਸਾਰਿਆਂ ਨੂੰ ਇੱਕੋ ਫਕਾਰੇ ਨਾਲ ਨਾ ਫੂਕ ਦਿਆਂ ਤਾਂ।
ਰੁਲਦੂ ਅੱਜ ਮਰ ਗਿਆ ਹੋਏ, ਜਿਉਂਦਾ ਹੀ ਉਹ ਬੈਰੀਊ। ਪਰ ਉਸੇ ਵੇਲੇ ਦਰਵਾਜ਼ੇ ਦਾ ਬੂਹਾ ਭੀੜਿਆ ਗਿਆ ਅਤੇ ਅੰਦਰੋਂ ਇਉਂ ਰੌਲਾ ਸੁਣਿਆ ਜਿਵੇਂ ਘਣੇ ਦੀਆਂ ਨੂੰਹਾਂ ਚੀਕਾਂ ਮਾਰਦੀਆਂ ਸੱਜਣ ਦੇ ਘਣੇ ਦੇ ਛੋਟੇ ਮੁੰਡੇ ਨੂੰ ਫੜ ਰਹੀਆਂ ਹੋਣ। ਤੀਵੀਆਂ ਦੀ ਆਖੇ ਮਰਦ ਨਹੀਂ ਹੋਏ ਪਿੱਛੇ ਹਟਦੇ ਹੁੰਦੇ, ਆਓ ਤਾਂ ਸਹੀ ਬਾਹਰ ਹੁਣ ਵੱਡੇ ਹੋ ਸੂਰਮਿਆਂ, ਓਏ ਮੇਰੇ ਯਾਰ ਅਤੇ ਤੀਵੀਆਂ ਵਾਂਗੂ ਵਾਰ ਕਰਨ ਵਾਲੇ ਹੋ, ਜੋਧੇ ਹੋ। ਰੁਲਦੂ ਦੀ ਇਹ ਕਲਕਾਰੀ ਹੋਰ ਉੱਚੀ ਸੁਣੀ ਅਤੇ ਸਾਰੇ ਪਿੰਡ ਦੀਆਂ ਕੰਧਾਂ ਵੀ ਗੂੰਜੀਆਂ ਜਿਵੇਂ ਜੰਗਲ 'ਚ ਬੁੱਢਾ ਸ਼ੇਰ ਬੁੱਕਿਆ ਹੋਵੇ। ਚੂੜੀਆਂ ਪਾ ਕੇ ਵੜ ਗਏ ਅੰਦਰ ਹੀ ਗੀਦੇ ਹੋ, ਹੁਣ ਚੱਪੜੀਆਂ 'ਚ ਪਾਣੀ ਦੀ ਚੂਲੀ ਚੂਲੀ ਪਾ ਲਓ ਅਤੇ ਵੜ ਜਾਓ ਮਾਵਾਂ ਦੀਆਂ ਕੁੱਛੜਾਂ 'ਚ। ਓਏ ਉਹ ਫਿਰ ਗੱਜਿਆ, ਅੰਦਰ ਪੈਂਦਾ ਰੌਲਾ ਵਿਹੜੇ 'ਚ ਜਾ ਕੇ ਮੱਧਮ ਪੈ ਗਿਆ ਅਤੇ ਫਿਰ ਚੁੱਪ ਚਾਪ ਹੋ ਗਈ। ਉਸੇ ਵੇਲੇ ਰੁਲਦੂ ਨੇ ਮਗਰਲੇ ਪਾਸਿਓਂ ਕਿਸੇ ਭੱਜੇ ਆਉਂਦੇ ਬੰਦੇ ਦੇ ਪੈਰਾਂ ਦੀ ਧਮਕਾਰ ਸੁਣੀ। ਪਚਾਹ ਹੋ ਕੇ ਗੰਡਾਸੀ ਦਾ ਦਸਤਾ ਉਹਨੇ ਵਧੇਰੇ ਤਕੜਾਈ ਨਾਲ ਘੁੱਟ ਲਿਆ। ਤਕੜਾ ਹੋਈ ਬਾਈ ਮੈਂ ਆਇਆ, ਕਸੌਲੀ ਮੋਢੇ 'ਤੇ ਰੱਖੀ ਆਉਂਦੇ ਛੋਟੇ ਨੇ ਦੂਰੋਂ ਲਲਕਾਰਾ ਮਾਰਿਆ ਅਤੇ ਰੁਲਦੂ ਪਿਛਾਂ ਹਟ ਗਿਆ। ਪਰ ਛੋਟੇ ਨੇ ਨੇੜੇ ਆ ਕੇ ਜੋ ਕੁਛ ਵੇਖਿਆ ਉਸ ਨਾਲ ਇੱਕ ਵਾਰੀ ਤਾਂ ਉਹਦੀ ਸਾਰੀ ਸੱਤਿਆ ਸੂਤੀ ਗਈ। ਇੱਕ ਪਲ ਵੱਧ ਸੁਰਤੀ 'ਚ ਰਿਹਾ, ਫਿਰ ਉਹਦੀ ਧਾਰ ਨਿਕਲ ਗਈ। ਹਾਏ ਓਏ ਬਾਈ ਇਹ ਤੂੰ ਕੀ ਕੀਤਾ, ਤੂੰ ਮੈਨੂੰ ਇਸ਼ਾਰਾ ਤਾਂ ਕਰਦਾ, ਮੈਂ ਇਹਨਾਂ ਦਾ ਕੋਈ ਜੇ ਜੰਮਣ ਵਾਲਾ ਵੀ ਜਿਉਂਦਾ ਛੱਡਦਾ ਤਾਂ ਤੂੰ ਮੂੰਹ 'ਤੇ ਥੁੱਕ ਦਿੰਦਾ। ਉਹ ਬਾਈ ਅਤੇ ਨਾਲ ਹੀ ਨਾਲ ਦੀ ਨਾਲ ਦੰਦ ਪੀ ਕੇ ਛੋਟੇ ਨੇ ਅੰਨਾ ਹੁੰਦਿਆਂ ਕਸੌਲੀ ਬਾਹਰ ਸਾਰੇ ਜ਼ੋਰ ਨਾਲ ਘਣੇ ਕੇ ਵੱਡੇ ਤਖਤਿਆਂ 'ਚ ਗੱਡ ਕੇ ਕੂਕ ਮਾਰੀ। ਹੁਣ ਬਚ ਕੇ ਕਿੱਥੇ ਲੁਕੋਂਗੇ ਓਏ ਜਵਾਈ ਤੋਂ, ਓਏ ਸੂਰੀਆਂ ਦੇ ਜੰਮਿਓ। ਪਰ ਕਿੰਨਾ ਚਿਰ ਅੰਦਰੋਂ ਕੋਈ ਆਵਾਜ਼ ਨਾ ਆਈ, ਨਾ ਕੋਈ ਬੰਦਾ ਬਾਹਰ ਨਿਕਲਿਆ। ਰੁਲਦੂ ਅਤੇ ਛੋਟਾ ਪਲ ਝੱਟ ਹੋਰ ਲਲਕਾਰੇ ਮਾਰਦੇ ਅਤੇ ਗਾਲਾਂ ਕੱਢਦੇ ਰਹੇ। ਪਰ ਫਿਰ ਰੁਲਦੂ ਨੂੰ ਜਿਵੇਂ ਆਪਣੀ ਮੂਰਖਤਾ ਦਾ ਖਿਆਲ ਆਇਆ, ਮੋਦਨ ਦਾ ਲਹੂ ਧਾਰੀ ਵਗ ਰਿਹਾ ਸੀ। ਚੁਕਾ ਛੋਟਿਆ ਮੈਨੂੰ ਛੇਤੀ ਕਰ, ਰੁਲਦੂ ਨੇ ਮੋਦਨ ਦੀਆਂ ਨਿਸੱਤੀਆਂ ਬਾਹਾਂ ਬੈਠ ਕੇ ਆਪਣੇ ਗਲ ਦੁਆਲੇ ਬੁਲਾ ਲਈਆਂ। ਸੰਭਾਲ ਕੇ ਆਪਣੀ ਪਿੱਠ ਨਾਲ ਲਾਉਂਦਿਆਂ ਉੱਠ ਕੇ ਖੜਾ ਹੋ ਗਿਆ। ਇਹ ਸਾਰੀ ਘਟਨਾ ਕੁਝ ਪਲਾਂ ਛਿਨਾਂ 'ਚ ਹੀ ਵਾਪਰ ਗਈ ਸੀ। ਜਦ ਤਾਈਂ ਉਹ ਮੋਦਨ ਨੂੰ ਲੈ ਕੇ ਘਰੇ ਪਹੁੰਚੇ ਤਾਂ ਪਿੰਡ ਦੇ ਸਿਆਣੇ ਪਤਵੰਤਿਆਂ ਦਾ ਸੱਤ 'ਚ ਇਕੱਠ ਹੋ ਗਿਆ ਸੀ। ਮਗਰ ਬੋਲਾ, ਜਿਉਣ ਸਿਉਂ, ਰਤਨਾ ਅਤੇ ਸੁੰਦਰ ਧੀਮਾਂ ਮੋਦਨ ਕੇ ਘਰ ਆ ਗਏ। ਮਿਰਾਬ ਅਤੇ ਤਿੰਨੇ ਚਾਰੇ ਨੰਬਰਦਾਰ ਘਣੇ ਕੇ ਘਰ ਜਾਂਦੇ ਰਹੇ ਸੀ। ਮੋਦਨ ਦੇ ਸੱਟਾਂ ਤਕੜੀਆਂ ਸੀ, ਇੱਕ ਗੰਡਾਸੀ ਸਿਰ 'ਤੇ, ਇੱਕ ਮੋਹਰਾਂ 'ਚ ਅਤੇ ਤੀਜੀ ਸੱਜੀ ਲੱਤ 'ਤੇ ਵੱਜੀ ਸੀ। ਲੱਤ ਵਾਲੀ ਗੰਡਾਸੀ ਨਾਲ ਹੱਡੀ ਖਾਸੀ ਵੱਡੀ ਗਈ ਲੱਗਦੀ ਸੀ। ਦੁਨਾਲੀ ਦੇ ਦੋ ਤਿੰਨ ਛਰੇ ਵੀ ਪੱਟ 'ਚ ਵੱਜੇ ਸੀ। ਇੱਕ ਸ਼ਾਇਦ ਖੱਬੇ ਮੋਢੇ 'ਚ ਸੀ, ਲਹੂ ਵਗਣ ਕਰਕੇ ਉਹਦੇ ਸਾਰੇ ਅੰਗ ਪੀਲੇ ਪੈ ਗਏ ਸੀ। ਪਰ ਤੁਰਤ ਹੀ ਦੁੱਧ ਘਿਓ ਪਿਆਉਣ ਨਾਲ ਅਤੇ ਫੱਟ ਬੰਨਣ ਨਾਲ ਉਹਨੂੰ ਸੁਰਤ ਆ ਗਈ। ਨਾਲ ਦੀ ਕੋਠੜੀ 'ਚ ਹਰਕੁਰ ਨੂੰ ਗਸ਼ੀਆਂ ਪੈਣ ਲੱਗ ਪਈਆਂ। ਚਾਚੀ ਪਰਸਿੰਨੀ ਅਤੇ ਨਿਹਾਲੀ ਅਤੇ ਇੱਕ ਦੋ ਹੋਰ ਤੀਵੀਆਂ ਨੇ ਉਹਨੂੰ ਮਸਾਂ ਸਾਂਭਿਆ। ਸਾਰੀ ਰਾਤ ਰੁਲਦੂ ਅਤੇ ਛੋਟਾ ਮੋਦਨ ਕੋਲ ਬੈਠੇ ਰਹੇ। ਪਿੰਡ ਦੇ ਮੋਹਰੀ ਬੰਦੇ ਉਲਝੀ ਤਾਣੀ ਨੂੰ ਸੁਲਝਾਉਣ ਲਈ ਇੱਧਰੋਂ ਉੱਧਰ ਭੱਜੇ ਫਿਰਦੇ ਰਹੇ। ਪਹਿਲਾਂ ਮੋਦਨ ਨੂੰ ਹਸਪਤਾਲ ਲਿਜਾਣ ਦੀ ਸਲਾਹ ਬਣੀ, ਪਰ ਉਹਨੇ ਜਾਣੋ ਨਾ ਕਰਦੀ। ਜਿਉਣ ਸਿਉਂ ਨੇ ਰਾਜੀ ਬੰਦੇ ਦੀ ਗੱਲ ਛੇੜਨ ਦਾ ਯਤਨ ਕੀਤਾ ਤਾਂ ਮੋਦਨ ਨੇ ਥਿੜਕਵੀਂ ਜੀਭ ਨਾਲ ਕਿਹਾ, ਥਾਣੇ ਜਾਣਾ ਨਹੀਂ, ਰਾਜੀਨਾਮਾ ਵੀ ਕੋਈ ਨਹੀਂ, ਦਮ ਹੋਇਆ, ਜਿਉਂਦੇ ਰਹੇ ਤਾਂ ਸਮਝ ਲਾਂਗੇ, ਨਹੀਂ ਤਾਂ ਠੀਕ ਹੈ ਜੋ ਹੋ ਗਿਆ। ਅਖੀਰਲਾ ਅੰਗ ਹੈ ਕੁਵੇਲਾ। ਸਭ ਨੇ ਆਪੋ ਆਪਣੀਆਂ ਹਾੜੀਆਂ ਬੀਜ ਕੇ ਸੌਣੀਆਂ ਕੱਢ ਕੇ ਕੰਮ ਨਿਬੇੜ ਲਿਆ ਸੀ। ਪਛੇਤੀ ਕਪਾਹ ਦੀ ਕੱਦ ਚੋਣੀ ਰਹਿੰਦੀ ਸੀ, ਉਹ ਵੀ ਪਿੰਡ 'ਚੋਂ ਟਾਵੇਂ ਟਾਵੇਂ ਘਰਾਂ ਦੀ। ਇਸ ਵਿਹਲੀ ਰੁੱਤ 'ਚ ਰੁਲਦੂ ਅਤੇ ਛੋਟਾ ਦਿਨ ਰਾਤ ਖਪਾ ਖੂਨ ਹੋਏ ਫਿਰਦੇ ਸੀ। ਦੋਵੇਂ ਕਲਾਪੇ ਬੰਦੇ ਨਾਲ ਰੁਲਦੂ ਦਾ ਲੜ ਅਣਜਾਣ ਮੁੰਡਾ, ਤਿੰਨੀ ਚੌਂ ਥਾਈਂ ਜ਼ਮੀਨ, ਕੰਮ ਕਿਸੇ ਪਾਸਿਓਂ ਸੂਤ ਨਹੀਂ ਸੀ ਆ ਰਿਹਾ। ਜਿੰਨੀ ਕਹਾੜੀ ਬੀਜਣ ਦੀ ਸਲਾਹ ਸੀ ਉਦੋਂ ਅੱਧੀ ਵੀ ਨਹੀਂ ਸੀ ਬੀਜੀ ਗਈ। ਛੋਟੇ ਦੀ ਕਪਾਹ ਵੇਚਣ ਵੀ ਅਜੇ ਤਾਈਂ ਨਹੀਂ ਸੀ ਜਾਇਆ ਗਿਆ। ਮੋਦਨ ਦੇ ਬਾਕੀ ਸਾਰੇ ਫੱਟ ਤਾਂ ਕੁਝ ਥੋੜ੍ਹੇ ਬਹੁਤ ਠੀਕ ਹੋ ਗਏ, ਪਰ ਲੱਤ ਵਾਲੀ ਸੱਟ ਵਿੱਚ ਅਜੇ ਵੀ ਰਾਧ ਰਸਦੀ ਰਹਿੰਦੀ ਸੀ। ਸੋਜ ਕਦੇ ਘੱਟ ਜਾਂਦੀ, ਕਦੇ ਵੱਧ ਜਾਂਦੀ। ਬਿਨਾਂ ਸੋਟੀ ਦੇ ਸਹਾਰੇ ਤੋਂ ਅਜੇ ਬਾਹਰ ਅੰਦਰ ਵੀ ਨਹੀਂ ਸੀ ਜਾਇਆ ਜਾਂਦਾ। ਰਾਤ ਨੂੰ ਠੰਡ ਵਧਣ ਕਰਕੇ ਸਾਰੀ ਰਾਤ ਲੱਤ 'ਚ ਝੀਸਾਂ ਵੀ ਪੈਣ ਲੱਗਦੀਆਂ। ਇਸ ਲੜਾਈ ਤੋਂ ਚਾਰ ਕੁ ਦਿਨਾਂ ਮਗਰੋਂ ਵਰਿਆਮਾ ਪਤਾ ਲੈਣ ਵੀ ਆਇਆ। ਰਾਤ ਰਿਹਾ ਅਤੇ ਬਕੜਵਾ ਕਰ ਕਰਕੇ ਉਹਨੇ ਸਾਰਿਆਂ ਦੇ ਉਸਾਣ ਮਾਰਤੇ। ਕਦੇ ਆਪਣੇ ਬੰਦੇ ਲਿਆ ਕੇ ਘਣੇਕਿਆਂ ਨੂੰ ਬਿੱਲੇ ਲਾਉਣ ਦੀਆਂ ਵਿਉਂਤਾਂ ਦੱਸਦਾ ਰਿਹਾ, ਕਦੇ ਥਾਣੇਦਾਰ ਅਤੇ ਪੁਲਿਸ ਕਪਤਾਨਾਂ ਤਾਈਂ ਆਪਣੀ ਪਹੁੰਚ ਦੀਆਂ ਗੱਲਾਂ ਕਰਦਾ, ਉਹਨਾਂ ਸਾਰਿਆਂ ਨੂੰ ਬਣਾਉਣ ਦੀਆਂ ਫੜਾਂ ਮਾਰਦਾ ਰਿਹਾ, ਕਦੇ ਕੋਈ ਗੁੱਝੇ ਢੰਗ ਨਾਲ ਹੋਰ ਮਾਮਲੇ ਉਹਨਾਂ ਨੂੰ ਪਾ ਦੇਣ ਦੇ ਢੰਗ ਸਮਝਾਉਂਦਾ ਰਿਹਾ। ਮੋਦਨ ਅਤੇ ਰੁਲਦੂ ਚੁੱਪ ਕਰਕੇ ਸੁਣਦੇ ਰਹੇ, ਪਰ ਮੋਦਨ ਨੂੰ ਉਹਦੇ ਉਹ ਬਹੁਤ ਹੀ ਹੋਛਾ ਬੰਦਾ ਲੱਗਿਆ ਅਤੇ ਮਨ ਅੱਕ ਗਿਆ। ਅਗਲੇ ਦਿਨ ਜਦੋਂ ਮੁੜਨ ਲੱਗਿਆ ਤਾਂ ਅਧੀਨਗੀ ਜਿਹੀ ਨਾਲ ਬੋਲਿਆ, ਬਸ ਜਿੱਦੇ ਕਾਕੀ ਸਵੇ ਦਿਨ ਦੀ ਹੋ ਗਈ, ਉਹ ਸਵੇ ਮਹੀਨੇ ਦੀ ਹੋ ਗਈ, ਉਹਦੇ ਬੀਬੀ ਨੂੰ ਛੱਡ ਜਾਂਗੇ।
ਊਂ ਆ ਕੋਈ ਵੇਲਾ ਤਾਂ ਨਹੀਂ ਸੀ ਉਹਨੂੰ ਰੱਖਣ ਦਾ, ਅਜੇ ਆਪਣੀ ਕਾਕੀ ਹੈ 7-8 ਦਿਨਾਂ ਦੀ। ਨਾਲੇ ਬੀਬੀ ਪਿਛਲੇ ਮਹੀਨੇ ਕੁਛ ਬਾਹਲੀ ਢਿੱਲੀ ਹੋ ਗਈ ਸੀ, ਹੁਣ ਕਮਜ਼ੋਰੀ ਬੜੀ ਹੋਈ ਪਈ ਹੈ। ਵੇਖ ਲਓ ਜਿਵੇਂ ਤੁਸੀਂ ਆਖੋ ਅਸੀਂ ਕੋਈ ਥੋਥੋਂ ਨਾਬਰ ਤਾਂ ਨਹੀਂ, ਪਰ ਆਖਣਾ ਉਹਨੂੰ ਕੀ ਸੀ? ਮੋਦਨ ਨੂੰ ਪੂਰਾ ਸ਼ੱਕ ਸੀ ਕਿ ਉਹ ਨਿਰਾ ਹੀ ਝੂਠ ਬੋਲ ਰਿਹਾ। ਇਹ ਕੁੜੀ ਹੋਣ ਵਾਲੀ ਗੱਲ ਤਾਂ ਬਿਲਕੁਲ ਹੀ ਝੂਠ ਲੱਗਦੀ ਸੀ, ਪਹਿਲੀ ਕੁੜੀ, ਇਹ ਕਿਵੇਂ ਹੋਇਆ? ਰੱਬ ਨੇ ਸਾਡੇ ਨਾਲ ਐਂ ਕਰਨੀ ਸੀ, ਸੱਚ ਨਹੀਂ ਸੀ ਆ ਰਿਹਾ। ਚਲੋ ਜੇ ਉਹਦਾ ਭਾਣਾ ਹੁਣ ਆਈ ਨੂੰ ਮੋੜ ਤਾਂ ਨਹੀਂ ਸੀ ਦੇਣਾ, ਪਰ ਮੋਦਨ ਨੂੰ ਜਾਪਿਆ ਉਹ ਕੁੜੀ ਦਾ ਨਾਂ ਸੁਣ ਕੇ ਹੀ ਸਾਊ ਕਬੀਲਦਾਰ ਬੰਦਾ ਬਣ ਗਿਆ ਸੀ। ਨਾਲੇ ਖਬਰੇ ਕਿਹੀ ਕੜਮੀ ਸੀ ਜਿਸ ਜੰਮਦੇ ਇਹ ਨਵੇਂ ਮਾਮਲੇ ਪਾਤੇ। ਮੈਂ ਹੁਣ ਆਪ ਜਾ ਕੇ ਪਤਾ ਨਾ ਲਿਆਵਾਂ, ਨਾਲੇ ਦੋ ਸੇਰ ਥੰਦਾ ਦੇ ਆਊਂ, ਇੱਕ ਦਿਨ ਰੁਲਦੂ ਨੇ ਆਪੇ ਪੁੱਛ ਲਿਆ। ਮੋਦਨ ਦਾ ਬੜੇ ਦਿਨਾਂ ਦਾ ਉਹਨੂੰ ਆਪ ਇਹੋ ਗੱਲ ਕਹਿਣ ਨੂੰ ਜੀ ਕਰਦਾ ਸੀ, ਪਰ ਪਤਾ ਨਹੀਂ ਕੀ ਸੋਚ ਕੇ ਉਹ ਚੁੱਪ ਕਰ ਰਿਹਾ। ਰੁਲਦੂ ਦੀ ਗੱਲ ਸੁਣਦਿਆਂ ਕੁਝ ਝਿਜਕਦਿਆਂ ਸੰਗਦਿਆਂ ਮਲਵੀਂ ਜੀਵ ਨਾਲ ਬੋਲਿਆ, ਹੁਣ ਤਾਂ ਊਂ ਵੀ ਕੁੜੀ ਖਾਸੇ ਦਿਨਾਂ ਦੀ ਹੋਊ, ਜੇ ਤੋਰਨ ਤਾਂ ਤੂੰ ਲੈ ਹੀ ਆਈਂ, ਪਰ ਇਸ ਵਾਰਦਾਤ ਦਾ ਜ਼ਿਕਰ ਨਾ ਕਰੀ, ਐਵੇਂ ਫਿਕਰ ਕਰੂਗੀ। ਰੁਲਦੂ ਉਹਦੀ ਇਹ ਦਸ਼ਾ ਵੇਖ ਕੇ ਪਲਾਤਾ ਜਿਹਾ ਹੱਸ ਪਿਆ। ਸਾਰੇ ਕੰਮ ਧੰਦੇ 'ਚ ਵਿੱਚੇ ਛੱਡ ਕੇ ਅਗਲੇ ਦਿਨ ਉਹ ਤੁਰ ਗਿਆ। ਥੰਦੇ ਦੀ ਗੱਲ ਤੁਰੀ ਤਾਂ ਉਹਨੇ ਹਰਕੁਰ ਨੂੰ ਕਹਿਤਾ ਵੀ ਜਦੋਂ ਦਾਨੀ ਨੂੰ ਲੈ ਕੇ ਆਉਣਾ ਤਾਂ ਫਿਰ ਇੱਥੇ ਹੀ ਪੰਜੀਰੀ ਰਲਾ ਕੇ ਦਿਆਂਗੇ, ਪਰ ਹਰਕੁਰ ਨੂੰ ਇਹ ਚੰਗਾ ਨਾ ਲੱਗਿਆ। ਚੌਥੇ ਦਿਨ ਜਦੋਂ ਰੁਲਦੂ ਮੁੜ ਕੇ ਆਇਆ ਤਾਂ ਉਹਦੇ ਮੂੰਹ 'ਤੇ ਮੱਖੀ ਨਹੀਂ ਸੀ ਉੱਡਦੀ, ਜਿਵੇਂ ਲੰਮੀ ਬਿਮਾਰੀ ਤੋਂ ਉੱਠਿਆ ਹੋਵੇ। ਆਥਣੇ ਆਇਆ ਸੀ ਅਗਲੇ ਦਿਨ ਤੜਕੇ ਸੂਰਜ ਚੜ੍ਹੇ ਤਾਈਂ ਵੀ ਉਹ ਮੋਦਨ ਕੇ ਘਰ ਨਹੀਂ ਗਿਆ। ਗਿਆ ਤਾਂ ਪੂਰੀ ਤਰ੍ਹਾਂ ਮਨ ਕਰੜਾ ਕਰਕੇ, ਪੱਕਾ ਇਰਾਦਾ ਧਾਰ ਕੇ ਗਿਆ ਵੀ ਕਿਵੇਂ ਵੀ ਗੱਲ ਦੀ ਸੂਹ ਨਹੀਂ ਨਿਕਲਣ ਦੇਣੀ। ਮਨ ਤਾਂ ਉਹਨੇ ਦੱਬ ਘੁੱਟ ਕੇ ਕਾਬੂ ਕਰੀ ਰੱਖਿਆ, ਪਰ ਅੰਦਰ ਧੁੱਖ ਦੀ ਅੱਗ ਨਾਲ ਝੁਲਸਿਆ ਮੂੰਹ ਮੱਥਾ ਕਿਵੇਂ ਵੀ ਲੁਕਾਇਆ ਨਹੀਂ ਗਿਆ। ਜੇ ਉਹ ਰਾਜੀ ਬਾਜੀ ਹੈ, ਕੁੜੀ ਵੀ ਤਕੜੀ ਹੈ, ਤਾਂ ਫਿਰ ਤੂੰ ਉਹਨੂੰ ਨਾਲ ਕਿਉਂ ਨਾ ਲੈ ਕੇ ਆਇਆ? ਮੋਦਨ ਨੇ ਸ਼ੱਕ ਨਾਲ ਪੁੱਛਿਆ। ਉਹ ਕਹਿੰਦੇ ਅਸੀਂ 4-5 ਦਿਨਾਂ ਨੂੰ ਆਪ ਹੀ ਛੱਡ ਆਵਾਂਗੇ, ਰੁਲਦੂ ਨੇ ਆਖਰੀ ਝੂਠ ਬੋਲਿਆ। ਪਰ ਨਾਲ ਹੀ ਉਹਨੇ ਮੋਦਨ ਦਾ ਮਰਨਾਊ ਚਿਹਰਾ ਪੀਲਾ ਪੈਂਦਾ ਅਤੇ ਮੱਥੇ 'ਤੇ ਅਸਹਿ ਪੀੜ ਦੀਆਂ ਤਿਊੜੀਆਂ ਸੰਘਣੀਆਂ ਹੁੰਦੀਆਂ ਵੇਖੀਆਂ। ਵੱਧ ਤੋਂ ਵੱਧ ਰੁਲਦੂ ਜਿੰਨਾ ਚਿਰ ਆਪਣੇ ਆਪ ਨੂੰ ਕਾਬੂ ਰੱਖ ਸਕਦਾ ਸੀ ਰੱਖਿਆ, ਫਿਰ ਬਿਨਾਂ ਕੋਈ ਖਬਰਸਾਰ ਦਿੱਤਿਆਂ ਮੁੜ ਕਿਧਰੇ ਗਰਾਂ ਤੁਰ ਗਿਆ। ਛੋਟੇ ਨੇ ਤੀਜੇ ਦਿਨ ਉਹਦੇ ਘਰੋਂ ਜਾ ਕੇ ਪਤਾ ਕੀਤਾ। ਮੁੰਡੇ ਨੇ ਦੱਸਿਆ ਉਹਨੂੰ ਇੰਨੀ ਗੱਲ ਕਹਿ ਕੇ ਗਿਆ ਸੀ ਵੀ ਮੰਡੀ ਜਾਣਾ, ਕੱਲ੍ਹ ਨੂੰ ਮੁੜ ਆਊਂਗਾ। ਮੰਡੀਓਂ ਪਤਾ ਕੀਤਾ ਉੱਥੇ ਵੀ ਕੋਈ ਉੱਗ ਸੁੱਕ ਨਹੀਂ ਨਿਕਲੀ। 8ਵੇਂ ਦਿਨ ਰੁਲਦੂ ਮੁੜ ਕੇ ਆਇਆ ਤਾਂ ਸਿੱਧਾ ਪਹਿਲਾਂ ਮੋਦਨ ਦੇ ਘਰ ਗਿਆ। ਪਸ਼ੂਆਂ ਵਾਲੇ ਛਤੜੇ ਕੋਲ ਧੁੱਪੇ ਮੰਜਾ ਡਾਹੀ ਖੇਸ ਦੀ ਬੁੱਕਲ ਮਾਰੀ ਬੈਠਾ ਸੀ। ਹਰਕੁਰ ਕਿਧਰੇ ਬਾਹਰ ਅੰਦਰ ਗਈ ਲੱਗਦੀ ਸੀ। ਰੁਲਦੂ ਉਹਦੇ ਕਿਸੇ ਵੀ ਹਾਵ ਭਾਵ ਦਾ ਖਿਆਲ ਕੀਤੇ ਬਿਨਾਂ ਗੰਡਾਸੀ ਕੰਧ ਨਾਲ ਲਾਉਂਦਿਆਂ ਪੱਗ ਲਾ ਕੇ ਉਲਝੇ 4 ਕੁਬਾਲਾਂ ਨੂੰ ਮੁੜ ਇਕੱਠੇ ਕਰਦਿਆਂ ਆਵਾਜ਼ ਸਾਰੀ ਬੋਲਣ ਲੱਗ ਪਿਆ। ਲੈ ਬਾਈ ਸਿਆਂ, ਜੋ ਹੋਣੀ ਸੀ ਉਹ ਤਾਂ ਹੋ ਗਈ, ਪਰ ਐਂ ਨਹੀਂ ਬਈ ਅਗਲੇ ਸਾਲੇ ਪੱਪਾ ਲੱਕ ਜਾਣਗੇ। ਹੁਣ ਜਾਂ ਆਂਡਿਆਂ ਵਾਲੀ ਹੈ ਨਹੀਂ ਅਤੇ ਜਾਂ ਭਾਂਡਿਆਂ ਵਾਲੀ ਨਹੀਂ। ਨਾਲੇ ਮੈਂ ਤਾਂ ਕਹਿਤਾ ਉਸ ਚੌਰੇ ਨੂੰ, ਉਹ ਕੰਜਰਦਾਨੀ ਦੇ ਚਾਚੇ ਨੂੰ, ਅਤੇ ਨਾਲੇ ਕੰਨਾ ਸੋਰੀ ਕੱਢ ਆਇਆ ਉਹਨਾਂ ਦੋਹਾਂ ਵੱਡੇ ਘੀਲਿਆਂ ਦੇ। ਹੁਣ ਜੇ ਅਗਲੇ ਸੋਮਵਾਰ ਤਾਈਂ ਉਹਨਾਂ ਨੇ ਕੋਈ ਉੱਤਰ ਨਾ ਵਾਚਿਆ ਤਾਂ ਫਿਰ ਤੂੰ ਜਿਉਣੇ ਦੇ ਰੁਲਦੂ ਦੇ ਜਹੂਰੇ ਦੇਖੀ। ਸਾਡੀ ਕੀ ਕਬੀਲਦਾਰੀ ਬਾਹਰੀ ਕੋਈ ਖਿਲਰੀ ਪਈ ਹੈ ਜਿਹੜੀ ਮਗਰੋਂ ਸਮੇਟੀ ਨਾ ਜਾਊ? ਇੱਕ ਮੁੰਡਾ ਉਹ ਆਪੇ ਸੰਭਲ ਜੂ। ਅਤੇ ਰੁਲਦੂ ਦੀ ਅੱਖਾਂ ਟਟਿਆਣਿਆਂ ਵਾਂਗ ਮੱਚ ਬੁੱਝਣ ਲੱਗ ਪਈਆਂ, ਰੁੱਖਾ ਪੱਕਾ ਚਿਹਰਾ ਭਖਣ ਲੱਗ ਪਿਆ। ਮੋਦਨ ਨੂੰ ਕਿਸੇ ਗੱਲ ਦੀ ਸਮਝ ਨਹੀਂ ਸੀ ਆਈ। ਉਹ ਬਿੰਦ ਕੁ ਬਿੰਦ ਹੈਰਾਨ ਹੋਇਆ। ਰੁਲਦੂ ਦੀਆਂ ਧੂੜ ਨਾਲ ਲੱਟੀਆਂ ਵਿੰਗੜ, ਸੁਕੜੂ ਲੱਤਾਂ, ਕਰੜ ਬਰੜ ਬਰੜੀ ਉਲਝੀ ਦਾੜੀ, ਚੰਗਿਆੜਿਆਂ ਵਾਂਗ ਮੱਚਦੀਆਂ ਅੱਖਾਂ ਵੱਲ ਵਹਿੰਦਾ ਰਿਹਾ। ਪਰ ਇੰਨੇ ਨੂੰ ਰੁਲਦੂ ਫਿਰ ਗਲੋਟੇ ਵਾਂਗ ਉਧੜਨ ਲੱਗ ਪਿਆ। ਗੱਲ ਵਿੱਚੋਂ ਇਹ ਨਿਕਲੀ ਵੀ ਦਾਨੀ ਦੇ ਪੇਕਿਆਂ ਨੇ 2000 ਲੈ ਕੇ ਉਹਨੂੰ ਨਿਆਣਿਆਂ ਹੁਣੋਂ ਪਹਿਲਾਂ ਹੀ ਕਿਧਰੇ ਹੋਰ ਤੋੜਤਾ ਸੀ। ਵਰਿਆਮੇ ਨੇ ਸਾਰੀ ਗੱਲ ਨੂੰ ਠੱਪਣ ਲਈ ਚਿੱਠੀਆਂ ਸੁਨੇਹਾਂ ਦਾ ਟਕਵੰਜ ਰਚਿਆ ਸੀ। ਆਪ ਵੀ ਇਸੇ ਕਰਕੇ ਆਇਆ ਸੀ। ਅੰਦਰੋਂ ਗੱਲ ਇੱਥੋਂ ਤੱਕ ਕੱਪੜ ਗਈ ਸੀ ਵੀ ਜਿਸ ਕੋਲ ਦਾਨੀ ਗਾਂਹ ਤੋਰੀ ਸੀ ਉਹ ਚੰਗਾ ਸਰਦਾ ਪੁੱਜਦਾ ਕੋਈ ਬਦਮਾਸ਼ ਜੱਟ ਸੀ, ਜਿਹਦੀ 10 ਕੁ ਮਾਂ ਜ਼ਮੀਨ 'ਤੇ ਵੀ ਵਰਿਆਮੇ ਨੇ ਕਬਜ਼ਾ ਜਾ ਕੀਤਾ ਅਤੇ ਹੁਣ ਵਾਹੀ ਵੀ ਉਹ ਉੱਥੇ ਹੀ ਕਰਦਾ ਸੀ। ਉਹ ਪਿੰਡ ਕਿਧਰੇ ਜੀਂਦ ਸੰਗਰੂਰਾਂ ਦੇ ਸੰਨ 'ਚ ਦੱਸੀਦਾ ਸੀ, ਉਸੇ ਦਾ ਭੇਤ ਲੈਣ ਲਈ ਰੁਲਦੂ ਇੰਨੇ ਦਿਨ ਧੱਕੇ ਖਾਂਦਾ ਫਿਰਿਆ ਸੀ। ਅਖੀਰ ਉਹਨੂੰ ਇੰਨੀ ਕੁ ਸਫਲਤਾ ਮਿਲੀ ਸੀ ਕਿ ਉਸ ਪਿੰਡ ਜਾ ਕੇ ਰਾਹੀ ਪਾਂਧੀ ਬਣ ਕੇ ਕਿਸੇ ਦੇ ਘਰ ਇੱਕ ਰਾਤ ਘੱਟ ਆਇਆ ਸੀ। ਉੱਥੋਂ ਦੇ ਕਿਸੇ ਨਾਈ ਨਾਲ ਕੁਝ ਗੱਲਬਾਤ ਵੀ ਕਰ ਆਇਆ ਸੀ। ਬਾਕੀ ਇੱਥੋਂ ਤਾਈਂ ਜਾਣ ਦੀ ਆਪਾਂ ਨੂੰ ਲੋੜ ਨਹੀਂ ਪੈਣੀ, ਰੁਲਦੂ ਨੇ ਗੱਲ ਮੁਕਾਉਂਦਿਆਂ ਕਿਹਾ। ਮੈਂ ਉਹਦੇ ਚਾਚੇ ਨੂੰ ਠਕੋਰ ਕੇ ਕਹਿਤਾ ਵੀ ਦੇਖ ਸਰਦਾਰਾ, ਜੇ ਹੁਣ ਮੈਨੂੰ ਕੋਈ ਥੋਹ ਪਤਾ ਨਾ ਪਹੁੰਚਿਆ ਤਾਂ ਮੈਂ ਸਣੇ ਤੇਰੇ ਹਮਾਇਤੀਆਂ ਦੇ ਬੂਟੀਆਂ ਕਰ ਦੂੰ ਤੁਹਾਡੀਆਂ, ਅਤੇ ਆਪਦੀ ਤਾਂ ਤਲੀ 'ਤੇ ਧਰੀ ਫਿਰਦੇ ਹਾਂ। ਉਹ ਨਾਲੇ ਆਪਣਾ ਵਸੱਬ ਨੂੰ ਜਾਣਦੇ ਚੰਗੀ ਤਰ੍ਹਾਂ ਵੀ ਜੇ ਆਪਦੀ ਆਈ 'ਤੇ ਆ ਗਿਆ ਤਾਂ 3 ਪੀੜ੍ਹੀਆਂ ਤਾਈਂ ਕੋਈ ਸਿਵਿਆਂ 'ਤੇ ਦੀਵਾ ਜਗਾਉਣ ਜੋਗਾ ਨਹੀਂ ਛੱਡਦਾ, ਅਤੇ ਮੈਂ ਛੱਡਣਾ ਵੀ ਨਹੀਂ ਉਹਨਾਂ ਨੂੰ ਬਾਈ ਮੋਦਨਾ। ਹਾਂ, ਰੁਲਦੂ ਦੀਆਂ ਅੱਖਾਂ ਫਿਰ ਟਟਿਆਣਿਆਂ ਵਾਂਗ ਮੱਚ ਬੁੱਝੀਆਂ, ਪਰ ਮੋਦਨ ਦੇ ਸਰੀਰ ਦਾ ਸਾਰਾ ਲਹੂ ਜਿਵੇਂ ਪਾਣੀ ਬਣ ਗਿਆ। ਗੋਡਿਆਂ 'ਤੇ ਪਏ ਖੇਸ 'ਚ ਮੂੰਹ ਦੇ ਕੇ ਉਹਨੇ ਸਿਰ ਸੁੱਟ ਲਿਆ ਅਤੇ ਫਿਰ ਰੁਲਦੂ ਨਾਲ ਅੱਖ ਨਹੀਂ ਮਿਲਾ ਸਕਿਆ।
ਅਗਲੇ ਦਿਨ ਸੂਰਜ ਚੜ੍ਹਨ ਸਾਰ ਚਾਹ ਪੀ ਕੇ ਖੇਸ ਦੀ ਬੁੱਕਲ ਮਾਰਦਿਆਂ ਮੋਦਨ ਡਾਂਗ ਦੇ ਆਸਰੇ ਜਦੋਂ ਖੇਤ ਨੂੰ ਜਾਣ ਲੱਗਿਆ ਤਾਂ ਬੇਬੇ ਨੇ ਕੁਝ ਫਿਕਰ ਤੇ ਨਿਮਕੀ ਨਾਲ ਕਿਹਾ, ਪੁੱਤ ਡੋਲ ਪੈ ਜੂ ਲੱਤ ਨੂੰ, ਅਜੇ ਚੰਗੀ ਤਰ੍ਹਾਂ ਆਰਾਮ ਆ ਲੈਣ ਦਿੰਦਾ। ਪਰ ਮੋਦਨ ਦਾ ਸਰੀਰ ਮੱਚਣ ਲੱਗ ਪਿਆ। ਉਹਨੇ ਕ੍ਰੋਧ ਨਾਲ ਕਿਹਾ, ਬੇਬੇ ਤੇਰੀ ਇਹ ਟੋਕ ਟਕਾਈ ਦੀ ਖੋਟੀ ਆਦਤ ਕਦੋਂ ਜਾਊ? ਉਹਦੀ ਆਵਾਜ਼ ਸੁਣ ਕੇ ਹਰਕੁਰ ਦਾ ਸੀਤ ਨਿਕਲ ਗਿਆ। ਪਤਾ ਨਹੀਂ ਕਿਧਰੇ ਅੱਖ ਪਲਕਾਰੇ 'ਚ ਉਹਦੀ ਸੁਰਤ ਅੱਗੇ ਉਹ ਦਿਨ ਅਤੇ ਉਹ ਵੇਲਾ ਆ ਗਿਆ ਜਦੋਂ 10-12 ਵਰ੍ਹੇ ਪਹਿਲਾਂ ਉਹਨੇ ਐਵੇਂ ਹੀ ਮੋਦਨ ਨੂੰ ਟੋਕਿਆ ਸੀ ਅਤੇ ਅੱਗੋਂ ਉਹਨੇ ਇਉਂ ਹੀ ਖਰਵਾ ਜਵਾਬ ਦਿੱਤਾ ਸੀ। ਉਸ ਪਿੱਛੋਂ ਘਰ ਦਾ ਬਾਹਰ ਦੂਜੇ ਪਾਸੇ ਹੋ ਗਿਆ। ਮੋਦਨ ਬੂਹਿਆਂ ਬਾਹਰ ਨਿਕਲਿਆ ਤਾਂ ਹੌਲੀ ਹੌਲੀ ਪਸ਼ੂਆਂ ਹੇਠੋਂ ਗੋਹਾ ਹਟਾਉਣ ਦੇ ਬਹਾਨੇ ਅੱਖਾਂ 'ਤੇ ਜ਼ੋਰ ਪਾ ਕੇ ਹਰਕੁਰ ਨੇ ਬੂਹੇ ਕੋਲ ਜਾਂਦੇ ਦੀ ਪਿੱਠ ਵੇਖੀ। ਉਹਨੂੰ ਲੰਘ ਮਾਰਦਿਆਂ ਵੇਖ ਕੇ ਅੱਖਾਂ 'ਚੋਂ ਜਿਉਂ ਪਰਲ ਪਰਲ ਹੰਝੂ ਵਹਿਣ ਲੱਗੇ ਕਿ ਪਿੱਛੋਂ ਪੈਰ ਭਾਰ ਵਹਿਣੋਂ ਨਹੀਂ ਰੁਕੇ। ਪਰ ਮੋਦਨ ਨੂੰ ਬੂਹਿਆਂ ਬਾਹਰ ਨਿਕਲਦਿਆਂ ਨਾ ਹਰਕੁਰ ਦਾ ਖਿਆਲ ਆਇਆ ਨਾ ਆਪਣੀ ਆਰੀ ਲੱਤ ਦਾ। ਗੋਡੇ ਗਿੱਟੇ ਹੋਈਆਂ ਹਾੜੀਆਂ ਦੀ ਹਰੇਵਾਈ 'ਚੋਂ ਲੰਘਦੇ ਆਏ ਉਹ ਲੱਗਿਆ ਜਿਵੇਂ ਉਹ ਕੱਲਮ ਕੱਲਾ ਰੋਹੀ ਬੀਆਬਾਨ 'ਚ ਤੁਰਿਆ ਜਾ ਰਿਹਾ ਹੋਵੇ ਕਿਸੇ ਅਥਾਹ ਅਮੁੱਕ ਉੱਪਰੀ ਧਰਤੀ 'ਤੇ ਜਿਹਦਾ ਨਾ ਭਾਰ ਦਿਸਦਾ ਸੀ ਨਾ ਉਰਾਰ। ਦ੍ਰਿਸ਼ ਮਾਰੂ ਥਲਰਗਾ ਸੀ। ਖੇ ਤੱਪੜ ਕੇ ਉਹਦੀ ਲੱਤ 'ਚ ਅੰਤਾਂ ਦੀ ਪੀੜ ਹੋਈ ਅਤੇ ਨਿਸੱਤਾ ਹੋ ਕੇ ਬੁੱਢੇ ਬਣ ਵਾਲੇ ਘੋੜੇ 'ਤੇ ਜਾ ਬੈਠਾ। ਨਾਲ ਦੇ ਕਿਆਰੇ ਵਿਚਲੇ ਛੋਲੇ ਅਜੇ ਚੱਪਾ ਚੱਪਾ ਹੋਏ ਸੀ। ਉਹਨਾਂ ਦੀਆਂ ਸੁੱਕੜ ਜਿਹੀਆਂ ਟਾਂਗਰਾਂ ਵੱਲ ਵਹਿੰਦਿਆਂ ਮੋਦਨ ਨੂੰ ਇਉਂ ਲੱਗਿਆ ਜਿਵੇਂ ਸਾਰੇ ਕਿਆਰੇ 'ਚ ਭਖੜਾ ਉੱਗਿਆ ਹੋਵੇ। ਦ੍ਰਿਸ਼ ਹੋਰ ਵੀ ਉੱਪਰਾ ਹੋ ਗਿਆ। ਉਸ ਅੱਖਾਂ ਝਮਕੀਆਂ ਅਤੇ ਸਿਰ ਤਾਂ ਚੱਕ ਕੇ ਸਾਹਮਣੇ ਨਿਗਾਹ ਮਾਰੀ। ਘਣੇ ਕੇ ਟਿਊਬਵੈਲ ਦੀ ਨਾਲ ਦਾ ਸੱਖਣਾ ਮੂੰਹ ਸਰਾਲ ਦੇ ਮੂੰਹਾਂ ਗੱਡਿਆ ਹੋਇਆ ਜਾਪਿਆ। ਕਿਆਰੇ ਖਾਲ ਸਭ ਸੁੱਕਣ ਸੁੱਕੇ ਹੋਏ ਪਏ ਸੀ, ਪਰ ਪਾਸੀ ਘੜੋਤੀ ਕਣਕ ਗੋਡੇ ਗੋਡੇ ਹੋ ਗਈ ਸੀ। ਇਹ ਕਿਵੇਂ ਹੋ ਗਈ? ਹੁਣ ਚਾਨਚੱਕ ਖਿਆਲ ਆਇਆ, ਫਿਰ ਆਪ ਹੀ ਉਹਨੂੰ ਜਾਪਿਆ। ਇਹ ਧਰਤੀ ਜਿਵੇਂ ਘਣੇ ਦੇ ਸੰਘਣੇ ਲਹੂ ਨਾਲ ਸਰਵੀ ਹੋਈ ਹੋਈ ਸੀ ਅਤੇ ਕਣਕ ਵਿੱਚੋਂ ਵੀ ਜੰਮੇ ਲਹੂ ਵਰਗੀ ਸੂਹੀ ਸ਼ਾਹ ਭਾ ਮਾਰਦੀ ਸੀ। ਨਿਗਾਹ ਉੱਚੀ ਕੀਤੀ, ਸੂਰਜ ਸਿਖਰ ਆ ਗਿਆ ਸੀ। ਧੋੜੇ ਦਾ ਰੇਤਾ ਵੀ ਤਪ ਚੱਲਿਆ ਸੀ। ਬੁੱਕਲ 'ਚ ਦਿੱਤੇ ਹੱਥ ਉਸ ਬਾਹਰ ਕੱਢੇ ਅਤੇ ਹਥੇਲੀਆਂ ਨਿੱਘੇ ਰੇਤੇ 'ਤੇ ਧਰ ਕੇ ਬਾਹਾਂ ਭਾਰ ਰਤਾ ਪਿਛਾਂ ਉੱਲਰ ਗਿਆ। ਲੱਤਾਂ ਵੀ ਨੰਗੀਆਂ ਕਰਕੇ ਰੇਤੇ 'ਤੇ ਪਸਾਰ ਲਈਆਂ, ਫਿਰ ਹੌਲੀ ਹੌਲੀ ਪਿਛਾਂ ਉੱਲਰਦਿਆਂ ਸਿੱਧਣ ਸਿੱਧਾ ਲੇਟ ਗਿਆ। ਪਲ ਦਾ ਪਲ ਉਹਨੂੰ ਜਾਪਿਆ ਜਿਵੇਂ ਨੀਂਦ ਉਹਦੇ ਉੱਤੋਂ ਦੀ ਪੈ ਰਹੀ ਹੋਵੇ। ਪਿੰਡੇ ਦੇ ਨੰਗੇ ਅੰਗਾਂ ਨਾਲ ਰੇਤੇ ਦੀ ਛੋਹ 'ਚ ਰਸ ਜਿਹਾ ਲਹੂ 'ਚ ਸਿੰਜਰ ਦਾ ਸਾਰੀ ਦੇਹ ਨੂੰ ਜਿਵੇਂ ਨਵੀਂ ਨਰੋਈ ਕਰੀ ਜਾਂਦਾ ਸੀ। ਹੌਲੀ ਹੌਲੀ ਉਹ ਨਿਆਣਿਆਂ ਵਾਂਗ ਖੇਡ ਲੱਗ ਗਿਆ। ਉਵੇਂ ਪਿਆ ਪਿਆ ਪਹਿਲਾਂ ਰੇਤੇ ਦੀਆਂ ਮੁੱਠੀਆਂ ਭਰ ਭਰ ਹੱਥ ਉੱਚੇ ਕਰਕੇ ਇਉਂ ਉਡਾਈ ਜਿਵੇਂ ਹਵਾ ਦਾ ਰੁੱਖ ਵੇਖਦਾ ਹੋਵੇ। ਪਰ ਕੁਛ ਚਿਰ ਪਿੱਛੋਂ ਮੁੱਠਾਂ ਵਿੱਚ ਰੇਤਾ ਘੁੱਟ ਕੇ ਇਹ ਲੇਟ ਗਿਆ। ਚਾਨਚੱਕ ਸਾਰੇ ਅੰਗ ਆਕੜ ਗਏ ਲੱਗੇ ਅਤੇ ਉਹ ਕਿੰਨਾ ਚਿਰ ਐਵੇਂ ਲੇਟਿਆ ਰਿਹਾ। ਫਿਰ ਇਸ ਦੇ ਜ਼ਖਮ ਤੋਂ ਹੇਠ ਪਿੰਜਣੀ 'ਚ ਮੁੜ ਸਹਿ ਪੀੜ ਹੋਈ ਅਤੇ ਉਹ ਤਰਬਕ ਕੇ ਉੱਠ ਬੈਠਾ। ਝਵਿਆਂ ਚਿਹਰਾ ਪੀੜ ਨਾਲ ਹੋਰ ਕੱਸਿਆ ਗਿਆ। ਕਿੰਨਾ ਚਿਰ ਪੀੜ ਨੂੰ ਝੱਲਣ ਲਈ ਗੋਡਿਆਂ 'ਚ ਸਿਰ ਦੇ ਕੇ ਅੱਖਾਂ ਮਿੱਟੀ ਪੈਰਾਂ ਭਾਰ ਬੈਠਾ ਰਿਹਾ। ਖਾਸੇ ਚਿਰ ਪਿੱਛੋਂ ਜਦੋਂ ਸਿਰ ਉੱਚਾ ਕੀਤਾ ਤਾਂ ਸਾਹਮਣੇ ਨੇਰ ਗੁਬਾਰ ਜਿਹਾ ਵੇਖ ਕੇ ਜਾਪਿਆ ਜਿਵੇਂ ਦਿਨ ਛਿਪ ਗਿਆ ਸੀ। ਕਾਲ ਨਾਲ ਸੋਟੀ ਚੁੱਕੀ ਕਸੀਸ ਵੱਟ ਕੇ ਲੱਤ ਨੂੰ ਸਿੱਧੀ ਕਰਦਿਆਂ ਖੜਾ ਹੋ ਗਿਆ। ਤੁਰਨ ਲੱਗਿਆ ਇੱਕ ਵਾਰੀ ਫਿਰ ਆਪਣੇ ਖੇਤ ਵੱਲ ਨਜ਼ਰ ਮਾਰੀ। ਅੱਧੇ ਵੱਢ 'ਚ ਇੱਕ ਵਾਹ ਪਾਈ ਵਾਲੇ ਕਿਆਰੇ 'ਚ ਵੱਡੇ ਵੱਡੇ ਡਲੇ ਪਏ ਵੇਖ ਕੇ ਚਿੱਤ ਬਹੁਤਾ ਹੀ ਉਦਾਸ ਅਤੇ ਨਿੰਮੋ ਝੂਣਾ ਹੋ ਗਿਆ। ਤੁਰਦਿਆਂ ਆਪਣੀ ਪੁਰਾਣੀ ਜੁੱਤੀ ਨੂੰ ਭੁਰਭੁਰੀ ਵੱਟ 'ਚ ਖੁੱਭਦਿਆਂ ਵੇਖ ਕੇ ਉਹਨੂੰ ਫਿਰ ਕੁਝ ਤਸੱਲੀ ਹੋਈ। ਔਖ ਨਾਲ ਸੋਟੀ ਦਾ ਸਹਾਰਾ ਲੈਂਦਿਆਂ ਜਿਵੇਂ ਗਿਆ ਸੀ ਉਵੇਂ ਖਾਲੀ ਖਾਲੀ ਮੁੜ ਪਿਆ। ਮਨ ਸਗੋਂ ਹੋਰ ਬੇਚੈਨ ਅਤੇ ਅਸਥਿਰ ਹੋ ਗਿਆ ਲੱਗਦਾ ਸੀ। ਅੱਧੀ ਵਾਟ ਆ ਕੇ ਉਹਨੇ ਪਿਛਾਂ ਤੱਕਿਆ, ਤਾਏ ਦੇ ਹੱਡਲ ਹੱਥਾਂ ਦੀਆਂ ਢਿਲਕੀਆਂ ਨਾੜਾਂ ਵਰਗੀਆਂ ਬੁੱਢੇ ਵਣ ਦੀਆਂ ਟਾਹਣੀਆਂ ਹੇਠ ਤਾਂ ਹੀ ਲਮਕਦੀਆਂ ਵੇਖ ਕੇ ਜਾਪਿਆ ਜਿਵੇਂ ਵਣ ਦੇ ਵੀ ਦਿਨ ਭੁੱਗ ਗਏ ਸੀ। ਇਹਨੂੰ ਐਤਕੀ ਵੱਢ ਕੇ ਬਾਲ ਨਾ ਲਈਏ, ਚਾਨਚੱਕ ਖਿਆਲ ਆਇਆ। ਪਰ ਫਿਰ ਆਪੇ ਗੱਲ ਬੜੀ ਘਿਨਾਉਣੀ ਲੱਗੀ, ਅਜਿਹੀ ਸੋਚ ਵੀ ਚੰਦਰੀ ਲੱਗੀ। ਟਿੱਬੀ ਵਾਲੀ ਕਿੱਕਰ ਕੋਲ ਆ ਕੇ ਲੱਤ 'ਚ ਫਿਰ ਪੀੜ ਹੋਈ, ਉਹ ਰੁੱਕ ਗਿਆ। ਮੁੜ ਤੁਰਿਆ, ਲੰਘ ਵਧੇਰੇ ਮਾਰਨ ਲੱਗ ਪਿਆ। ਘਰ ਆਉਂਦਿਆਂ ਹੀ ਮੰਜੇ 'ਤੇ ਲੇਟ ਗਿਆ। ਪਿੰਡਾਂ ਭੱਠ ਵਾਂਗ ਤਪਣ ਲੱਗ ਪਿਆ ਸੀ, ਸ਼ਾਇਦ ਥਕੇਵੇਂ ਕਰਕੇ ਹੱਡ ਪੱਖ ਹੋ ਗਈ ਸੀ। ਆਥਣੇ ਛੋਟਾ ਅਤੇ ਰੁਲਦੂ ਆਏ ਅਤੇ ਉਹਨਾਂ ਨੇ ਹਰਕੁਰ ਤੋਂ ਮੋਦਨ ਦੇ ਖੇਤ ਜਾਣ ਵਾਲੀ ਗੱਲ ਸੁਣ ਕੇ ਰੁਲਦੂ ਨੇ ਉਹਨੂੰ ਝਿੜਕਿਆ। ਪਰ ਉਹਨਾਂ ਉੱਤੇ ਪਤਾ ਨਹੀਂ ਉਹਨੂੰ ਕਿਉਂ ਗੁੱਸਾ ਆ ਗਿਆ। ਤੁਸੀਂ ਯਾਰ ਮੈਨੂੰ ਦੁੱਧ ਚੁੰਘਦਾ ਜਵਾਕ ਹੀ ਸਮਝਦੇ ਹੋ ਅਜੇ ਵੀ, ਉਹਨੇ ਹਰਖ ਨਾਲ ਅੱਗੋਂ ਕਿਹਾ। ਮੋਦਨ ਅਤੇ ਚਾਨਚੱਕ ਇਉਂ ਬਦਲੇ ਤੌਰਾਂ ਕਰਕੇ ਦੋਵੇਂ ਸਹਿਮ ਜੇ ਗਏ ਅਤੇ ਉਹਨਾਂ ਨੂੰ ਜਾਪਿਆ ਮਾਮਲਾ ਕੁਝ ਵਧੇਰੇ ਉਲਝ ਗਿਆ ਸੀ। ਅਗਲੇ ਦਿਨ ਹੀ ਪਿੰਡ ਦੇ ਨੀਮ ਹਕੀਮ ਚੂੜ ਨੂੰ ਸੱਦਣਾ ਪਿਆ। ਉਹਨੇ ਚੰਗੀ ਤਰ੍ਹਾਂ ਵੇਖ ਚਾ ਕੇ ਕਹਿਤਾ ਵੀ ਲੱਤ ਦਾ ਜ਼ਖਮ ਗੰਭੀਰ ਬਣ ਚੁੱਕਿਆ, ਜਿਸ ਕਰਕੇ ਲੰਮਾ ਇਲਾਜ ਕਰਨਾ ਪਊਗਾ। ਇਸ ਗੱਲ ਨੇ ਰੁਲਦੂ ਅਤੇ ਛੋਟੇ ਨੂੰ ਸੱਚੀ ਡਰਾਤਾ ਅਤੇ ਉਹਨੂੰ ਬਰਾਤ ਰਾ ਕੇ ਮੱਲੋ ਮੱਲੀ ਵੱਡੇ ਡਾਕਟਰ ਕੋਲ ਮੰਡੀ ਲੈ ਗਏ।
ਪਹਿਲਾਂ ਵੀ ਉਸੇ ਤੋਂ ਇਲਾਜ ਕਰਾਇਆ ਸੀ, ਪਰ ਉਹਨੇ 5-7 ਦਿਨ ਤਾਂ ਟੀਕੇ ਲਾ ਕੇ ਚੰਗੀ ਛਿੱਲ ਲਾਈ ਅਤੇ ਜਦੋਂ ਗੱਲ ਵੱਸੋਂ ਬਾਹਰੀ ਹੋ ਗਈ ਤਾਂ ਢਿੱਲਾ ਜਾ ਮੂੰਹ ਕਰਕੇ ਕਹਿ ਤਾ ਵੀ ਪਟਿਆਲੇ ਵੱਡੇ ਹਸਪਤਾਲ ਲੈ ਜਾਓ। ਹੁਣ ਤੱਕ ਮੋਦਨ ਕੁਛ ਨਹੀਂ ਸੀ ਬੋਲਿਆ, ਪਰ ਉਹਨਾਂ ਦੀਆਂ ਪਟਿਆਲੇ ਲਿਜਾਣ ਦੀਆਂ ਸਲਾਹਾਂ ਦਾ ਪਤਾ ਲੱਗਦਿਆਂ ਹੀ ਉਹਨੇ ਹਰਖ ਕੇ ਕਰੜੀ ਆਵਾਜ਼ 'ਚ ਕਿਹਾ, ਕੋਈ ਲੋੜ ਨਹੀਂ ਮੇਰੀ ਮਿੱਟੀ ਥਾਂ ਥਾਂ ਰੋੜਨ ਦੀ, ਮੈਂ ਪਿੰਡ ਜਾਊਂ। ਉਹ ਦੋਏ ਉਹਦੀਆਂ ਮਿੰਨਤਾਂ ਕਰਦੇ ਰਹੇ, ਪਰ ਜਿਹੜੀ ਜਿੱਦ ਆਪਣੇ ਅੜਬਤਾਏ ਵਾਂਗ ਉਹਨੇ ਫੜੀ ਪੁਗਾ ਕੇ ਛੱਡੀ। ਪਿੰਡ ਆਉਣ ਸਾਰ ਹੀ ਉਹਨਾਂ ਨੂੰ ਅਹਿਸਾਸ ਹੋ ਗਿਆ ਕਿ ਪਟਿਆਲੇ ਲਿਜਾ ਕੇ ਉਹਨਾਂ ਨੇ ਸੱਚੀ ਉਹਦੀ ਮਿੱਟੀ ਰੋਲਣੀ ਸੀ। ਪਤਾ ਨਹੀਂ ਕੀ ਕੁਦਰਤ ਦਾ ਭਾਣਾ ਵਰਤਿਆ, ਮੰਡੀਓਂ ਪਿੰਡ ਆਉਂਦਾ ਆਉਂਦਾ ਮੋਦਨ ਉੱਕਾ ਹੀ ਰਹਿ ਖੜੋਤਾ, ਗੱਡੇ ਤੋਂ ਮੰਜੀ ਵੀ ਉਹਨਾਂ ਨੇ ਚੁੱਕ ਕੇ ਲਾਈ, ਉੱਠ ਨਹੀਂ ਸੀ ਸਕਿਆ। ਹਰਕੁਰ ਨੂੰ ਸਾਰੀ ਗੱਲ ਦਾ ਪਤਾ ਲੱਗਿਆ ਤਾਂ ਉਹ ਵੀ ਦਿਲ ਛੱਡ ਕੇ ਪੈ ਗਈ। ਚਾਚੀ ਪਰਸੀਨੀ ਪਤਾ ਲੈਣ ਆਈ ਤਾਂ ਉਹਨੇ ਵੀ ਮੋਦਨ ਦੀ ਹਾਲਤ ਵੇਖ ਕੇ ਲੰਮਾ ਹੌਕਾ ਭਰਿਆ। ਲੈ ਦੱਸ ਹੁਣ ਕੋਈ ਜ਼ੋਰ ਹੈ ਉਸ ਡਾਢੇ ਮੂਹਰੇ ਕਿਸੇ ਦਾ? ਡਾਕਟਰਾਂ ਨੇ ਵੀ ਆਪਦੀ ਵਾਹ ਲਾ ਲਈ, ਜਦੋਂ ਦਿਨ ਮਾੜੇ ਆਉਂਦੇ ਆ ਹਰਕੁਰੇ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੇ। ਅੱਛਾ ਫਿਰ ਕੀ ਕੀਤਾ ਜਾਏ? ਪਰ ਉਸੇ ਵੇਲੇ ਉਹਨੇ ਆਪਦਾ ਰੌਂ ਬਦਲਿਆ, ਢਿੱਲੀ ਆਵਾਜ਼ 'ਚ ਕਰਾਰ ਲਿਆਉਂਦਿਆਂ ਬੋਲੀ, ਨਾ ਪਰ ਉਹਨੂੰ ਸਭ ਥੱਬੀ ਕਹਿ, ਵਧੀਆ ਨੂੰ ਇੱਕ ਨਹੀਂ 100 ਢੋਹ ਲੱਗਦੇ ਆ, ਨਾਲੇ ਤੂੰ ਕੀ ਲੋਕਾਂ ਦੇ 12 ਮੂਹਰੇ ਅਤਾਰੇ ਲਾਉਂਦੀ ਰਹੀ ਹੈ? ਜਿਹੜਾ ਰੱਬ ਤੈਥੋਂ ਆ ਬਦਲਾ ਲਓ, ਸਭ ਹੋ ਜੂ ਠੀਕ। ਬਿਮਾਰੀਆਂ ਠਮਾਰੀਆਂ ਕਿਤੇ ਆਉਂਦੀਆਂ ਨੇ, ਲੋਕਾਂ ਦੀਆਂ ਲੱਤਾਂ ਬਾਹਾਂ ਜਮ੍ਹਾਂ ਵੱਢੀਆਂ ਜਾਂਦੀਆਂ, ਤਾਂ ਵੀ ਮੁੜ ਕੇ ਨੌਬਰਨਾ ਹੋ ਜਾਂਦੇ ਆ। ਇਹ ਤਾਂ ਗੱਲ ਨਹੀਂ, ਗੱਲ ਹੀ ਕੁਛ ਨਹੀਂ, ਰੱਬ ਦਾਤਾ ਸੁਣੂ, ਐਂ ਕੁੜੇ ਕਿਤੇ ਉਹਦੇ ਘਰੇ ਜਮ੍ਹਾਂ ਹੀ ਨੇਰ ਹੈ ਨਾ, ਤੂੰ ਚਿੱਤ ਨਾ ਡਲਾਈ, ਦਾਤਾ ਭਲੀ ਕਰੋ। ਪਰ ਹਰਕੁਰ ਦੀ ਉਦਾਸੀ ਅਤੇ ਮੋਦਨ ਦੀ ਹਾਲਤ 'ਤੇ ਜਿਵੇਂ ਪਲ 'ਚ ਹੀ ਉਹਦਾ ਰੌਂ ਫਿਰ ਗਿਆ। ਘੱਗੀ ਬਾਅਦ 'ਚ ਬੋਲੀ, ਊਂ ਕਈਆਂ ਨੂੰ ਤਾਂ ਹਰਕੁਰੇ ਜਿਵੇਂ ਐਸੀ ਲਿਖ ਕੇ ਦਿੰਦਾ, ਬਸ ਐਂ ਕਹਿ ਦਿੰਦਾ, ਤੂੰ ਨਾ ਉਮਰ ਭਰ ਕੋਈ ਸੁੱਖ ਦਾ ਸਾਹ ਲਏਂਗਾ ਬੰਦਿਆ। ਲੈ ਹੁਣ ਦੱਸ, ਤੂੰ ਕੀ ਸੁੱਖ ਦੇਖਿਆ ਪੁੱਤਾਂ ਦਾ? ਪਹਿਲਾਂ ਉੱਚੀ ਚਲੇ ਸੀ, ਜਦ ਉਹ ਵੱਡਾ ਕਮਾਊ ਉੱਠਿਆ ਉਹ ਆਪ ਤੁਰ ਗਿਆ, ਫਿਰ ਚਲੋ ਆਸ ਸੀ ਇਹ ਸਾਂਭ ਲੂ, ਆਪੇ ਉਹਨੇ ਐਸੀ ਪੁੱਠੀ ਭੰਮਾਲੀ ਦਿੱਤੀ ਵੀ ਐਸਾ ਡਸੌਟਾ ਕੱਟਿਆ, ਮਗਰ ਉਹਨਾਂ ਨੂੰ ਕਿੰਨੀ ਹਾਲੀ ਤੂੰ ਪਾਲਿਆ ਵਿਆਹ ਆ। ਜਦੋਂ ਸੁੱਖ ਦੇਣ ਦਾ ਵੇਲਾ ਸੀ ਤਾਂ ਆਪ ਤਾਂ ਬਗਾਨੀਆਂ ਧੀਆਂ ਪੱਕੀਆਂ ਬੈਠਕਾਂ 'ਚ ਬਹਿ ਗਈਆਂ ਆ ਕੇ, ਅਤੇ ਤੈਨੂੰ ਉਹ ਭੋਰੇ 'ਚ ਸਿੱਟਤਾ। ਲੈ ਹੈ ਹੁਣ ਕਮਲੀ ਨਾ ਸਿਆਣੀ, ਮੈਂ ਆਪਦੇ ਅੱਖੀਂ ਨਹੀਂ ਦੇਖਿਆ ਸਭ ਕੁਛ, ਤੂੰ ਕੋਈ ਜੂਨ ਭੋਗੀ ਆ, ਨਰਕ ਕੱਟਿਆ ਸਾਰੀ ਉਮਰ, ਹੇ ਵਾਹਿਗੁਰੂ ਕਦੇ ਤਾਂ ਸੁਣਦਾ। ਬਿੰਦ ਚੁੱਪ ਰਹਿ ਕੇ ਪਰਸੀਨੀ ਨੇ ਫੇਰ ਹੌਕਾ ਭਰਿਆ, ਸਿਰ ਮਾਰਦਿਆਂ ਬੋਲੀ, ਆ ਇੱਕੇ ਸੀ ਜਿਹਦੇ 'ਤੇ ਪਹਿਲੇ ਦਿਨੋਂ ਆਸਾਂ ਲਾਈ ਬੈਠੀ ਹੁੰਦੀ ਸੀ, ਜਦੋਂ ਬੋਲਣਾ ਬਸ ਮੈਨੂੰ ਤਾਂ ਮੇਰਾ ਮੋਦਨ ਦਿਓ ਸੁੱਖ, ਦਿੰਦਾ ਵੀ ਕਿਹੜਾ ਨਾ, ਇਦੋਂ ਸਲੱਗ ਪੁੱਤ ਘਰ ਘਰ ਜੰਮਣੇ ਆ। ਪਰ ਆਹ ਭਾਣਿਆਂ ਦਾ ਕਿਸੇ ਨੂੰ ਪਤਾ ਸੀ? ਹੁਣੇ ਪਤਾ ਸੀ ਬਈ ਐਂ ਤਿੰਨ ਭਰਾਵਾਂ ਦੇ ਚੌਂ ਪਾਸੇ ਮੂੰਹ ਹੋਣਗੇ, ਬਾਕੀ ਇਹਨੇ ਤਾਂ ਕੋਈ ਕਸਰ ਵੀ ਨਹੀਂ ਸੀ ਛੱਡੀ, ਜਿਹੋ ਜਿਹਾ ਵਸਿਆ ਘਰ ਵੀ ਵਸਾ ਲਿਆ। ਚਲੋ ਉਹ ਜਾਣੇ ਚੰਗੀ ਸੀ ਤਾਂ ਮਾੜੀ ਸੀ, ਤੈਨੂੰ ਬੈਠੀ ਨੂੰ ਰੋਟੀ ਤਾਂ ਦਿੰਦੇ ਸੀ, ਨਾਲੇ ਚੰਗੀ ਨੂੰ ਕੀ ਭੈਣੇ, ਐਵੇਂ ਆਖੀ ਬਥੇਰੀ ਚੰਗੀ ਸੀ, ਉਹਦੀ ਪਿੱਠ ਸੁਣਦੀ ਹੈ, ਕਦੇ ਮੂੰਹੋਂ ਮੰਦਾ ਲੱਭਜ ਨਹੀਂ ਸੁਣਿਆ ਆਪਾਂ, ਹੋਰ ਨੂੰਹ ਧੀ ਦਾ ਕੀ ਫਰਜ਼ ਹੁੰਦਾ? ਪਰ ਲਿਖਤਕਾਰ ਨਹੀਂ ਪੱਟੀ ਵੱਜਣ ਦਿੰਦੇ, ਕਰੇ ਕੋਈ ਕੀ ਹਰ ਕੁਰੇ, ਜਦੋਂ ਕਰਮਾਂ 'ਚ ਵਿਉਹ ਮਾਤਾ ਨੇ ਭੋਰਾ ਚੰਗਾ ਅੱਖਰ ਲਿਖਿਆ ਹੀ ਨਹੀਂ ਤਾਂ ਉਗੜੂ ਕਿੱਥੋਂ? ਤੂੰ ਮੈਨੂੰ ਐਂ ਦੱਸ, ਹਰਕੁਰ ਕੀ ਦੱਸੇ, ਉਹਨੇ ਤਾਂ ਸਾਰੀ ਉਮਰ ਕਦੇ ਕਿਸੇ ਦਾ ਬੁਰਾ ਨਹੀਂ ਸੀ ਤਕਾਇਆ, ਮੂੰਹੋਂ ਸੱਚੀ ਮੰਦਾ ਲਫ਼ਜ਼ ਨਹੀਂ ਸੀ ਬੋਲਿਆ। ਫਿਰ ਜੇ ਅਜੇ ਵੀ ਬਿਧ ਮਾਤਾ ਨੇ ਕੋਈ ਸੁੱਖ ਉਹਦੇ ਭਾਗਾਂ 'ਚ ਨਹੀਂ ਲਿਖਿਆ ਤਾਂ ਦੋਸ਼ ਕਿਹਦੇ ਲਾਵੇ ਅਤੇ ਕੌਣ ਲਾਵੇ? ਇਹ ਰਾਤ ਵੀ ਹਰਕੁਰ ਨੇ ਸਾਰੀ ਅੱਖਾਂ 'ਚੋਂ ਲੰਘਾ ਛੱਡੀ, ਇੱਕ ਲਾ ਤੁਰਲੀ ਸਬਾਤ 'ਚ ਇੱਕ ਪਰਲੀ 'ਚ, ਜਦੋਂ 5-7 ਵਾਰੀ ਗਈ ਆਈ ਤਾਂ ਅੱਕ ਕੇ ਛੋਟੇ ਨੇ ਸਗੋਂ ਝਿੜਕਤਾ, ਬੇਬੇ ਤੈਥੋਂ ਆਰਾਮ ਨਾਲ ਪਿਆ ਨਹੀਂ ਜਾਂਦਾ, ਜੇ ਭਲਾ ਲੋੜ ਵੀ ਪਈ ਤਾਂ ਫਿਰ ਕੀ ਤੂੰ ਕੋਈ ਡਾਕਟਰ ਹੈ ਵੀ ਕੁਛ ਕਰ ਲੇਂਗੇ? ਚੁੱਪ ਕਰਕੇ ਸੇਜਲ ਅੱਖਾਂ ਨਾਲ ਆਪਣੀ ਇਕੱਲੀ ਮੰਜੀ 'ਤੇ ਜਾ ਪਈ ਅਤੇ ਮੁੜ ਦੁਬਧਾ 'ਚ ਪਿਆ, ਮਨ ਉੱਠਣ ਦਾ ਹੌਸਲਾ ਹੀ ਨਾ ਕਰ ਸਕਿਆ। ਹਰਕੁਰ ਨੂੰ ਕਦੇ ਕਿਸੇ 'ਤੇ ਅਜਿਹਾ ਗੁੱਸਾ ਵੀ ਨਹੀਂ ਸੀ ਆਇਆ ਵੀ ਮਨ ਦਾ ਇਕੱਠਾ ਹੋਇਆ ਗੁਬਾਰ ਕੱਢ ਲਏ, ਸਾਰੀ ਉਮਰ ਅੰਦਰਲੀਆਂ ਅੰਦਰ ਦੱਬ ਕੇ ਇੱਕ ਚੁੱਪ ਵੱਟੀ ਰੱਖੀ ਸੀ, ਪਰ ਇਸ ਚੁੱਪ ਦੀ ਕਿਸੇ ਨੇ ਕਦਰ ਵੀ ਪਾਈ? ਮੇਰਾ ਅੰਦਰ ਵੀ ਕਿਸੇ ਨੇ ਫਰੋਲ ਕੇ ਦੇਖਿਆ? ਇਹ ਸੋਚ ਫੁਰਦੇ ਹੀ ਉਹਨੂੰ ਇਉਂ ਲੱਗਿਆ ਜਿਵੇਂ ਇਸ ਧਰਤੀ 'ਤੇ ਦੇਹਹੀਣ ਹੋ ਕੇ ਜਿਉਂਦੀ ਰਹੀ ਹੋਵੇ, ਉਹਦਾ ਕਿਤੇ ਵੀ ਕੋਈ ਵਜੂਦ ਨਹੀਂ ਸੀ ਦਿਸਦਾ, ਨਾ ਘਰ 'ਚ ਨਾ ਬਾਹਰ, ਫਿਰ ਵੀ ਜਿਵੇਂ ਇਹਦਾ ਕੋਈ ਅਫਸੋਸ ਕਦੇ ਨਹੀਂ ਸੀ ਹੋਇਆ। ਹੁਣ ਵੀ ਮੁੜ ਮੁੜ ਆਤਮਾ ਚੁੱਪ ਕੀਤੀ ਆਖੀ ਜਾਂਦੀ ਸੀ, ਸਭ ਕੁਛ ਹੈ ਮੇਰਾ ਮੋਦਨ ਉੱਠ ਖੜੋਵੇ, ਇਹਦਾ ਘਰ ਵੱਸਦਾ ਰਹੇ, ਮੈਂ ਪੱਕਾ ਪਾਨ, ਅੱਜ ਨਹੀਂ ਤਾਂ ਕੱਲ੍ਹ ਨੂੰ ਅੱਖਾਂ ਮੀਟ ਹੀ ਜਾਣੀਆਂ, ਇਹ ਸਾਰੇ ਸੁਖੀ ਦਿਸਦੇ ਰਹਿਣ, ਮੈਂ ਆਪੇ ਸੁਖੀ ਹਾਂ। ਪਰ ਆਪੇ ਹੀ ਮਨ ਪੁੱਠੇ ਵਹਿਣੀ ਵਹਿ ਤੁਰਦਾ ਤਾਂ ਹੋਰ ਹੀ ਗੱਲਾਂ ਔੜਨ ਲੱਗ ਪੈਂਦੀਆਂ, ਅੰਦਰੋਂ ਕੋਈ ਹੋਰ ਕਹਿੰਦਾ ਜਿਵੇਂ ਸਾਫ ਸੁਣਦਾ, ਅਤੇ ਜੇ ਅਸੀਸਾਂ ਨਾਲ ਦੁਨੀਆ ਸੁਖੀ ਹੋ ਜੇ ਹਰਕੁਰੇ, ਤਾਂ ਮੁੱਠ ਆਟੇ ਦੀ ਪਿੱਛੇ ਮਾੜੇ ਮੰਗ 'ਤੇ ਜਿੰਨੀਆਂ ਅਸੀਸਾਂ ਦਿੰਦੇ ਹੈ ਉਹਨਾਂ ਨਾਲ ਤਾਂ ਬੰਦਾ 7 ਜਨਮ ਹੀ ਸੁਰਗ ਭੋਗਦਾ ਰਹੇ। ਪਰ ਉਹ ਤਾਂ ਖਬਰੇ ਕਿਹੜੀਆਂ ਗੱਲਾਂ 'ਤੇ ਰਾਜੀ ਹੈ, ਕੋਈ ਪਤਾ ਲੱਗਦਾ ਉਹਦੀ ਲੀਲਾ ਦਾ? ਪਰ ਉਹ ਤਾਂ ਜਿਵੇਂ ਬੰਦੇ ਨੂੰ ਦੁੱਖ ਭੋਗਦਿਆਂ ਵੇਖ ਕੇ ਰਾਜੀ ਸੀ, ਹਰਕੁਰ ਨੂੰ ਇਹਦੀ ਹੁਣ ਤਸੱਲੀ ਹੋ ਗਈ ਲੱਗਦੀ ਸੀ।
ਨਹੀਂ ਤਾਂ ਹੁਣ ਮੋਦਨ ਵਰਗੇ ਸਲੱਗ ਪੁੱਤ ਨੂੰ ਕਾਹਦੀ ਖਾਤਰ ਉਹਨੇ ਐਂ ਪੀੜਾ ਨਾਲ ਵਿੰਨ ਛੱਡਿਆ ਸੀ, ਕੀ ਕਸੂਰ ਕੀਤਾ ਸੀ ਉਹਨੇ। ਤੜਕੇ ਉੱਠ ਕੇ ਜਦੋਂ ਫਿਰ ਚਿੱਤ ਨਹੀਂ ਟਿਕਿਆ ਤਾਂ ਮੁੜ ਮੋਦਨ ਦੇ ਮੰਜੇ ਕੋਲ ਜਾ ਖੜੋਤੀ। ਕੁਦਰਤੋਂ ਹੀ ਛੋਟਾ ਅਤੇ ਰੁਲਦੂ ਦੋਵੇਂ ਬਾਹਰ ਗਏ ਸੀ। ਮੂੰਹ 'ਤੇ ਰਜਾਈ ਲਾਹ ਕੇ ਪੁੱਛਿਆ, ਹੁਣ ਕੀ ਹਾਲ ਆ ਪੁੱਤ ਤੇਰਾ, ਕੀ ਦੁਖਦਾ? ਮੋਦਨ ਨੇ ਜ਼ੋਰ ਲਾ ਕੇ ਅੱਖਾਂ ਪੁੱਟੀਆਂ ਅਤੇ ਪੀੜ ਨਾਲ ਪੂਰੇ ਪੁਰ ਵਿੰਨੀਆਂ, ਚਿਹਰਾ ਕਸੀਸ ਵੱਟ ਕੇ ਇਕੱਠਾ ਕਰਦਿਆਂ ਉਪਰੀ ਜੀ ਵਾਹ ਚੌਖ ਨਾਲ ਬੋਲਿਆ, ਚੰਗਾ ਹੈ, ਕੁਛ ਨਹੀਂ ਦੁਖਦਾ। ਓਏ ਮੈਂ ਡੁੱਬੀ, ਹਰਕੁਰ ਦੇ ਅੰਦਰੋਂ ਧਾਰ ਨਿਕਲ ਗਈ, ਹੁਣ ਮੈਨੂੰ ਬੇਬੇ ਵੀ ਨਹੀਂ ਆਖਦਾ। ਪਰ ਦੂਜੇ ਪਲ ਅੰਦਰ ਲਈ ਨਹੀਂ ਫਟਕਾਰ ਪਈ, ਨਾ ਮੋਦਨ ਮੇਰਾ ਐਸਾ ਨਹੀਂ ਹੈ, ਪੀੜ ਨਾਲ ਤਾਂ ਐਨ ਨਿਹਾਤ ਹੋਇਆ ਪਿਆ। ਬੋਲਿਆ ਕਿ ਜਾਵੇ, ਅੱਛਾ ਦਾਤਿਆ ਤੇਰੀ ਜੋ ਇੱਛਾ ਜੋ ਰਜ਼ਾ। ਕੋਡੀ ਕੋਡੀ ਇੱਕ ਹੱਥ ਗੋਡਿਆਂ 'ਤੇ ਧਰਦੀ, ਦੂਜੇ ਨਾਲ ਚਗਾਠ ਅਤੇ ਕੰਧ ਦਾ ਸਹਾਰਾ ਲੈਂਦੀ। ਚੁੱਲ੍ਹੇ ਮੂਹਰੇ ਆਈ ਤਾਂ ਠਾਰੀ ਨਾਲ ਸਾਰਾ ਸਰੀਰ ਸੁੰਨ ਹੋ ਗਿਆ। ਤੇਲ ਨਾਲ ਭਿੱਜੀਆਂ ਛਿਟੀਆਂ ਭੰਨ ਕੇ ਚੁੱਲ੍ਹੇ 'ਚ ਲਾਈਆਂ। ਲੱਖ ਯਤਨ ਕੀਤੀਆਂ ਵੀ ਅੱਗ ਨਾ ਮੱਚੀ। ਅੱਖਾਂ ਜ਼ਰੂਰ ਧੂੰਆਂ ਪੈ ਪੈ ਹੋਰ ਨਤਾਣੀਆਂ ਹੋ ਗਈਆਂ। ਜਦੋਂ ਉਹਨੂੰ ਪਾਣੀ ਤੱਤਾ ਧਰਿਆ ਉਦੋਂ ਤਾਂ ਹੀ ਛੋਟਾ ਅੰਦਰਲੇ ਘਰੋਂ ਚਾਹ ਲੈ ਕੇ ਆ ਗਿਆ। ਉਹਨੇ ਆਉਂਦਿਆਂ ਹੀ ਫਿਰ ਉਹਨੂੰ ਜਿਵੇਂ ਝਿੜਕਿਆ, ਬੇਬੇ ਤੈਨੂੰ ਕਈ ਵਾਰੀ ਆਖਿਆ ਵੀ ਤੂੰ ਟਿਕ ਕੇ ਬਹਿ ਜਾ, ਜ਼ਰੂਰ ਦੋ ਮੰਜੇ ਕੋਲੋ ਕੋਲੀ ਡਾਹੁਣੇ ਹੁੰਦੇ ਆ। ਉਵੇਂ ਅੱਗ ਮੱਚਦੀ ਛੱਡ ਕੇ ਚੁੱਪ ਕੀਤੀ ਅੰਦਰ ਜਾ ਬੈਠੀ। ਦਿਨ ਦੇ ਛਪਾਰ ਨਾਲ ਨੀਵੀਂ ਪਾਈ ਗੱਜਣ ਸੱਜਣ ਆਇਆ ਅਤੇ ਉਹਨੂੰ ਵੇਖਦਿਆਂ ਰੁਲਦੂ ਬਾਹਰ ਨਿਕਲ ਗਿਆ। ਚੁੱਪ ਕੀਤਾ ਆ ਕੇ ਦੂਜੇ ਮੰਜੇ 'ਤੇ ਬਹਿ ਗਿਆ। ਮਦਨ ਨੇ ਅੱਖਾਂ ਪੱਟ ਕੇ ਇੱਕ ਵਾਰੀ ਉਸ ਵੱਲ ਵੇਖਿਆ, ਫਿਰ ਔਖ ਨਾਲ ਪਾਸਾ ਪਰਤ ਕੇ ਕੰਧ ਵੱਲ ਮੂੰਹ ਪਿਆ ਲਿਆ। ਮੈਂ ਤਾਂ ਬਾਈ ਮਾਫ਼ੀ ਮੰਗਣ ਆਇਆ, ਸੱਜਣ ਨੇ ਭਰੇ ਗੱਲ ਨਾਲ ਦੂਜੇ ਮੰਜੇ 'ਤੇ ਬੈਠਿਆਂ ਬੈਠਿਆਂ ਕਿਹਾ। ਮੋਦਨ ਨੇ ਪਾਸਾ ਫਿਰ ਪਰਤਿਆ। ਸੱਜਣ ਦਾ ਚਿਹਰਾ ਉਹਨੂੰ ਬਿਨ ਵੇਖਿਆ ਹੀ ਬੜਾ ਘਿਨਾਉਣਾ ਲੱਗਿਆ ਅਤੇ ਇਉਂ ਜਾਪਿਆ ਜਿਵੇਂ ਉਹਨੇ ਜਾਣ ਬੁੱਝ ਕੇ ਆਵਾਜ਼ ਭਾਰੀ ਕਰ ਲਈ ਹੋਵੇ। ਫਿਰ ਆਪੇ ਹੀ ਅੰਦਰੋਂ ਇੱਕ ਛੱਲ ਉੱਠੀ ਅਤੇ ਮਨ ਭਾਰ ਆਇਆ, ਜੋ ਹੋ ਗਿਆ ਠੀਕ ਹੈ ਸੱਜਣਾ, ਬੜੇ ਔਖ ਨਾਲ ਮੋਦਨ ਨੇ ਕਿਹਾ, ਮੇਰੇ ਬੰਨੀਓ ਤਾਂ ਮਾਫ਼ੀ ਹੈ, ਪਰ ਆਪਦੀਆਂ ਕੀਤੀਆਂ ਦਾ ਫਲ ਤਾਂ ਅਖੀਰ ਭੁਗਤਣਾ ਪਊ ਕਦੇ ਨਾ ਕਦੇ। ਸੱਜਣ ਕਿੰਨਾ ਚਿਰ ਸਿਰ ਨਵਾਈ ਬੈਠਾ ਅੱਖਾਂ ਪੂੰਝਦਾ ਰਿਹਾ, ਫਿਰ ਉੱਠ ਕੇ ਬੇਬੇ ਕੋਲ ਚਲਾ ਗਿਆ। ਹੋਰ ਕੋਈ ਗੱਲ ਉਹ ਨਹੀਂ ਕਰ ਸਕਿਆ, ਨਾ ਮੋਦਨ ਸਾਹਮਣੇ ਬੈਠ ਸਕਿਆ। ਉਹ ਰਾਤ ਬੜੀ ਔਖੀ ਬੀਤੀ। ਸਾਰੀ ਰਾਤ ਰੁਲਦੂ ਅਤੇ ਛੋਟਾ ਜਾਗਦੇ ਰਹੇ, ਪਰ ਮੋਦਨ ਨੂੰ ਕੋਈ ਮੋੜ ਨਹੀਂ ਪਿਆ। ਅਗਲਾ ਦਿਨ ਵੀ ਉਵੇਂ ਬੀਤਿਆ ਅਤੇ 8 ਪਹਾੜੇ ਰਾਤ ਫਿਰ ਆ ਗਈ। ਪਰ ਦਿਨ ਦੇ ਛਪਾਰ ਨਾਲ ਜਦੋਂ ਸੂਰਜ ਦੀ ਲੋ ਅਜੇ ਮਾੜੀ ਮਾੜੀ ਰਹਿੰਦੀ ਸੀ ਤਾਂ ਰੁਲਦੂ ਨੇ ਇਕੱਲੋ ਕਾਰ ਭਾਣਾ ਵਰਤਦਾ ਵੇਖਿਆ। ਉਹਨੂੰ ਇਉਂ ਲੱਗਿਆ ਜਿਵੇਂ ਸੱਚੀ ਦੂਜੇ ਜਨਮ ਦੀ ਜਾਂ ਪਰੀਆਂ ਦੀ ਦੇਸ਼ ਜਾਂ ਕਿਸੇ ਪੁਰੀ ਦੀ ਗੱਲ ਹੋਵੇ। ਉਹ ਬਾਹਰ ਟਿੱਬੀ ਵਾਲੀ ਕਿੱਕਰ ਕੋਲੋਂ ਮੋਦਨ ਦੇ ਮੰਜੇ ਹੇਠ ਰੱਖਿਆ ਬੱਠਲ ਮਾਂਜਣ ਆਇਆ ਸੀ। ਦੂਰੋਂ ਗਿਆਲੇ ਕੇ ਖੇਤਾਂ ਕੋਲੋਂ ਦੀ ਇੱਕ ਲੰਮੇ ਕੱਦ ਦੀ ਤੀਵੀਂ ਆਉਂਦੀ ਦਿਸੀ ਅਤੇ ਭਵੱਤਰ ਕੇ ਥਾਂਏ ਖੜੋਤਾ ਵਿਹਦਾ ਰਹਿ ਗਿਆ। ਤੀਵੀਂ ਦੇ ਹੋਰ ਨੇੜੇ ਆ ਕੇ ਘੁੰਡ ਕੱਢ ਲਿਆ ਰੁਲਦੂ ਦੇ ਜਿਵੇਂ ਉਸਾਣ ਮਾਰੇ ਗਏ। ਰਾਜੀ ਹੋ ਜੀ, ਤੀਵੀਂ ਨੇ ਕੋਲ ਆ ਕੇ ਪਾਸਾ ਜਿਹਾ ਵੱਟਦਿਆਂ ਜਦੋਂ ਟੁਣਕਵੀਂ ਪਰਤਾ ਹਫੀ ਆਵਾਜ਼ 'ਚ ਪੁੱਛਿਆ ਤਾਂ ਰੁਲਦੂ ਦੀ ਅੱਖਾਂ ਸਾਹਮਣੇ ਭੰਬੂ ਤਾਰੇ ਨੱਚਣ ਲੱਗ ਪਏ। ਉਹਦੀ ਗੱਲ ਦੀ ਜਿਵੇਂ ਚੰਗੀ ਤਰ੍ਹਾਂ ਸਮਝ ਹੀ ਨਾ ਆਈ ਹੋਵੇ, ਪਰ ਪਤਾ ਨਹੀਂ ਕੱਦ ਕਾਟ ਤੋਂ ਜਾਂ ਬੋਲ ਤੋਂ ਜਾਂ ਫਿਰ ਉਂਜੀ ਅੰਦਰਲੀ ਕਿਸੇ ਭਾਵਨਾ ਆਸਰੇ ਉਹਨੇ ਕਾਹਲੀ ਨਾਲ ਪੁੱਛਿਆ, ਕੌਣ ਹੈ? ਦਾਨਕੋ ਰਹਿ ਕੇ ਆਹੋ ਜੀ। ਪਰ ਐਤਕੀ ਉਹਦੀ ਟੁਣਕਵੀਂ ਆਵਾਜ਼ ਰਤਾ ਭਰੜਾ ਗਈ ਲੱਗੀ, ਤੂੰ ਇਸ ਵੇਲੇ? ਹੋਰ ਜੀ, ਦਸੌਂਟੇ ਕਿਹੜੇ ਵੇਲੇ ਭੋਗੀ ਦੇ ਹੁੰਦੇ ਆ? ਅਤੇ ਘੁੰਡ ਹੇਠੋਂ ਵਾਲਾਂ ਨੂੰ ਸੂਤ ਕਰਦਿਆਂ ਰਤਾ ਰੁੱਕ ਕੇ ਜਿਵੇਂ ਸੰਭਲਦਿਆਂ ਬੋਲੀ, ਹੋਰ ਤਾਂ ਜੀ ਮਹਿਣ ਤਕੜਾ। ਰੁਲਦੂ ਨੂੰ ਸਰੀਰ 'ਚ ਉਸੇ ਵੇਲੇ ਸਾਰੀ ਸੱਤਿਆ ਸੂਤੀ ਗਈ ਜਾਪੀ। ਸਿਰ ਨਵਾ ਕੇ ਉਹਨੂੰ ਚੁੱਪ ਕਰਦਿਆਂ ਦੇਖ ਕੇ ਦਾਨੀ ਨੇ ਘੁੰਡ ਟੇਢਾ ਕਰਕੇ ਉਸ ਵੱਲ ਵੇਖਿਆ, ਪਰ ਕਿੱਕਰ ਦਾ ਪਰਛਾਵਾਂ ਪੈਣ ਕਰਕੇ ਉਹਦਾ ਉਤਰਿਆ ਚਿਹਰਾ ਨਹੀਂ ਜਾਣ ਸਕੀ। ਕਿਉਂ ਜੀ, ਹੈ ਚੁੱਪ ਕਰ ਗਏ? ਦਾਨੀ ਦੇ ਬੋਲ 'ਚ ਐਤਕੀ ਅੰਤਾਂ ਦੀ ਡੂੰਘੀ ਚਿੰਤਾ ਦੀਆਂ ਉਤਲੀਆਂ ਲਹਿਰਾਂ ਦੀ ਕੰਬਣੀ ਸਾਫ ਸੀ, ਜਿਨ੍ਹਾਂ ਨੇ ਅੰਦਰਲੇ ਵੇਗ ਨੇ ਰੁਲਦੂ ਨੂੰ ਪੂਰੀ ਤਰ੍ਹਾਂ ਪੈਰੋਂ ਥੜਕਾ ਦਿੱਤਾ। ਬੜੇ ਕੁਵੇਲੇ ਆਈਆਂ ਦਾਨਕੁਰੇ, ਇਹ ਸ਼ਬਦ ਬੋਲਦਿਆਂ ਰੁਲਦੂ ਦੀ ਆਵਾਜ਼ ਭਰੜਾ ਗਈ ਅਤੇ ਨੀਵੀਂ ਪਾ ਕੇ ਕਾਲੇ ਪੈਰੀਂ ਉਹਦੇ ਮੂਹਰੇ ਇਉਂ ਵਗ ਤੁਰਿਆ ਜਿਵੇਂ ਉਹਦੇ ਮੱਥੇ ਲੱਗਣੋਂ ਤਰਹਿੰਦਾ ਹੋਵੇ। ਜਿਹੜੀ ਦਾਨੀ 100 ਕੋਹ ਪੈਂਡਾ ਮਾਰ ਕੇ ਝਨਾ ਚੀਰ ਕੇ ਆਪਣੇ ਘਰ ਦੇ ਬੂਹੇ ਅੱਗੇ ਆ ਖੜੋਤੀ ਸੀ, ਉਹਨੂੰ ਹੁਣ ਦੇਹਲੀ ਟੱਪਣੀ ਵੀ ਪਹਾੜ ਹੋ ਗਈ। ਪਰ ਇਹ ਭਵ ਸਾਗਰ ਪਾਰ ਕਰਕੇ ਅੰਦਰ ਆਈ ਤਾਂ ਮੋਦਨ ਨੂੰ ਵਹਿੰਦਿਆਂ ਸਾਰਨ ਨਹੀਂ ਹੋ ਗਈ। ਦਾਨੀ ਆਈ ਆ ਮੋਦਨਾ, ਮੰਜੇ ਹੇਠਾਂ ਬੱਠਲ ਰੱਖਦਿਆਂ ਰੁਲਦੂ ਨੇ ਉਸੇ ਭੜਾਈ ਆਵਾਜ਼ 'ਚ ਕਿਹਾ ਅਤੇ ਪਿੱਠ ਪੁਆ ਕੇ ਪੱਗ ਦੇ ਲੜ ਨਾਲ ਅੱਖਾਂ ਮਲਦਾ ਉਹਨੀ ਪੈਰੀਂ ਬਾਹਰ ਨਿਕਲ ਗਿਆ। ਦਾਨੀ ਨੇ ਪਲਾਤੇ ਹਨੇਰੇ 'ਚ ਸਹਿਮੀਆਂ ਤਾੜੇ ਲੱਗੀਆਂ ਅੱਖਾਂ ਨਾਲ ਮੋਦਨ ਦੇ ਮੁਰਝਾਏ ਚਿਹਰੇ ਵੱਲ ਤੱਕਿਆ ਅਤੇ ਥਿੜਕਦੇ ਪੈਰੀਂ ਮੰਜੀ ਦੀ ਬਾਹੀ 'ਤੇ ਬੈਠਣ ਲੱਗਿਆ। ਖਰਵੇ ਖੁਸ਼ਕ ਹੋਠਾਂ ਉੱਤੇ ਮੁਸਕਾਨ ਦਾ ਭੁਲੇਖਾ ਵੀ ਪਿਆ। ਉਹਨਾਂ 'ਚੋਂ ਮਰਨਾਊ ਆਵਾਜ਼ ਵੀ ਨਿਕਲਦੀ ਸੁਣੀ, ਆ ਗਈ ਤੂੰ? ਆਵਾਜ਼ ਸੁਣ ਕੇ ਦਾਨੀ ਬਿੰਦ ਦਾ ਬਿੰਦ ਤਾਂ ਇਉਂ ਬੈਠੀ ਰਹੀ ਜਿਵੇਂ ਸਿਲ ਪੱਥਰ ਹੋ ਗਈ ਹੋਵੇ। ਫਿਰ ਧਾ ਮਾਰ ਕੇ ਮੋਦਨ ਦੀ ਹਿੱਕ 'ਤੇ ਸਿਰ ਧਰਦਿਆਂ ਆਪਣਾ ਪਾਣੀ ਹੋਇਆ ਲਹੂ ਅੱਖਾਂ 'ਚ ਵਗਾਉਣ ਲੱਗੀ ਤਾਂ ਮੋਦਨ ਦੀ ਹਿੱਕ ਦੀਆਂ ਉਭਰੀਆਂ ਪਸਲੀਆਂ ਵੀ ਧੁਰ ਤੱਕ ਸੇਜਲ ਕਰਤੀਆਂ।
ਮੋਦਨ ਦਾ ਕਰੰਗ ਹੋਇਆ ਹੱਥ ਇੱਕ ਵਾਰੀ ਆਪਣੀ ਗਿੱਚੀ ਤੇ ਪਿੱਠ ਤੇ ਫਿਰਦਾ ਮਹਿਸੂਸ ਹੋਇਆ, ਪਰ ਦੂਜੇ ਪਾਲੀ ਸਾਹ ਸਤਹੀਣ ਹੋ ਕੇ ਪਾਸੇ ਢਿਲਕ ਗਿਆ। ਕਿੰਨੇ ਚਿਰ ਪਿੱਛੋਂ ਜਦੋਂ ਨਿਰੀਆਂ ਅੱਖਾਂ ਵਾਲਾ ਪੀਲਾ ਭੂਕ ਚਿਹਰਾ ਤਾਂ ਚੱਕ ਕੇ ਮੋਦਨ ਦੀ ਰੂਹ ਵੇਖਣ ਲਈ ਔਲੀ ਤਾਂ ਕੁਝ ਵੀ ਨਹੀਂ ਦਿਸਿਆ, ਕਿਸੇ ਨੇ ਅਜੇ ਦੀਵਾ ਨਹੀਂ ਸੀ ਜਗਾਇਆ, ਸਿਰ ਮੁੜ ਧੜੱਕ ਕਰਕੇ ਮੁੜ ਉਹਦੀ ਹਿੱਕ ਉੱਤੇ ਜਾ ਵੱਜਿਆ। ਖਬਰ ਨਹੀਂ ਕਿਵੇਂ ਭੁੱਲ ਕੇ ਟਿਕਾਣਾ ਬਣਾਤਾ ਸੀ। ਔਤਰੇ ਤੋਂ ਇਹ ਵੀ ਨਾ ਜਰਿਆ ਗਿਆ, ਨਾ ਪੁੱਤਾ ਖਾਣੇ ਜੱਗ ਤੋਂ ਜਰਿਆ ਗਿਆ, ਮੈਂ ਕਿਸੇ ਦਾ ਕੀ ਵਿਗਾੜਿਆ ਸੀ। ਭੁੱਬ ਮਾਰਦਿਆਂ ਦਾਨੀ ਪੀੜ ਵਿੰਨੀ, ਦੇਹ ਨੂੰ ਉਵੇਂ ਖੋਰ ਖੋਰ ਪਾਣੀ ਥਾਣੀ ਵਿਆਉਂਦੀ ਰਹੀ, ਪਰ ਮੋਦਨ ਨੇ ਜਿਉਂ ਬੁੱਲ ਅਤੇ ਅੱਖਾਂ ਮੀਟੀਆਂ ਮੁੜ ਨਹੀਂ ਖੋਲੀਆਂ। ਪੈਰ ਦੇ ਤੜਕੇ ਜਦੋਂ ਉਹਨਾਂ ਮੋਦਨ ਨੂੰ ਭੁੰਜੇ ਲਾਇਆ ਤਾਂ ਰੁਲਦੂ ਨੇ ਪੀੜ ਵਿੰਨੀਆਂ ਹੌਕਾਂ ਭਰ ਕੇ ਘੱਗੀ ਵਾਚ ਕਿਆ, ਇਹ ਤਾਂ ਦਾਨਕੁਰੇ ਤੈਨੂੰ ਹੀ ਉਡੀਕਦਾ ਸੀ ਇੰਨੇ ਦਿਨ ਦਾ। ਪਹਿਲੀ ਰਾਤ ਰੁਲਦੂ ਅਤੇ ਛੋਟੇ ਨੇ ਦਾਨੀ ਨੂੰ ਸਾਰੀ ਗੱਲ ਸਮਝਾ ਦਿੱਤੀ ਸੀ, ਜੋ ਹੋਣਾ ਹੋ ਗਿਆ, ਹੁਣ ਤੂੰ ਆਪਦਾ ਉੱਧਰਲਾ ਟਿਕਾਣਾ ਨਾ ਗੁਆ ਬੈਠੀ, ਅਤੇ ਦਾਨੀ ਵੀ ਸਮਝ ਗਈ ਸੀ। ਉਹਨਾਂ ਸਾਰੀ ਰਾਤ ਹਰਕੁਰ ਨੂੰ ਇੱਧਰਲੀ ਸਭਾ 'ਚ ਨਹੀਂ ਸੀ ਆਉਣ ਦਿੱਤਾ। ਰੁਲਦੂ ਨੇ ਦਾਨੀ ਦੇ ਆਉਣ ਦਾ ਵੀ ਉਹਨੂੰ ਪਤਾ ਨਹੀਂ ਲੱਗਣ ਦਿੱਤਾ ਸੀ, ਪਰ ਐਂਤ ਵੇਲੇ ਕਿਸੇ ਤੋਂ ਨਹੀਂ ਸੰਭਲਿਆ ਗਿਆ, ਨਾ ਕਿਸੇ ਨੂੰ ਸੰਭਾਲਿਆ ਜਾ ਸਕਿਆ। ਇਹੋ ਕੁਛ ਕਰਨਾ ਸੀ ਤਾਂ ਵੈਰੀਆ, ਚਾਰ ਦਿਨਾਂ ਦਾ ਮੂੰਹ ਕਾਹਨੂੰ ਪਾਇਆ ਸੀ ਵੇ। ਜਦੋਂ ਧਾ ਮਾਰ ਕੇ ਦਾਨੀ ਨੇ ਪੱਟਾਂ 'ਤੇ ਦੁਹੱਥੜ ਮਾਰਿਆ, ਅੱਖਾਂ ਪੂੰਝਦੇ ਰੁਲਦੂ ਨੂੰ ਸੁਰਤ ਆਈ, ਉਹਨੇ ਰਤਾ ਹਰਖੀ ਪੜਾਈ ਵਾਚ ਦਾਨੀ ਨੂੰ ਜਿਵੇਂ ਝਿੜਕਿਆ, ਹੈ ਉਹੀ ਤੀਵੀਆਂ ਵਾਲੀ ਮੱਤ, ਤੈਨੂੰ ਸਾਰੀ ਰਾਤ ਦੇ ਸਮਝਾਈ ਜਾਂਦੇ ਹਾਂ, ਆ ਉੱਠ ਚੱਲੀਏ, ਉੱਠ ਉੱਠ ਸਿਆਣੇ ਬਣੀਦਾ। ਰੁਲਦੂ ਨੇ ਉਹਨੂੰ ਨਿਆਣਿਆਂ ਵਾਂਗ ਉਠਾ ਕੇ ਮਗਰ ਲਾ ਲਿਆ, ਅਤੇ ਹਰਕੁਰ ਨੂੰ ਪਤਾ ਲੱਗਣੋਂ ਪਹਿਲਾਂ ਹੀ ਵਿਹੜਿਓਂ ਬਾਹਰ ਲੈ ਗਿਆ। ਬਾਹਰ ਅਜੇ ਹਨੇਰਾ ਸੀ, ਮੂਹਰੇ ਤੁਰਿਆ ਜਾਂਦਾ ਉਹ ਆਪ ਮੁਹਾਰਾ ਹੀ ਬੋਲਦਾ ਜਾ ਰਿਹਾ ਸੀ, ਕਮਲੀਏ ਜੇ ਐਨ ਧਰਤੀ ਵਿਆੜ ਦੇਵੇ ਤਾਂ ਫਿਰ ਦੁੱਖ ਕੌਣ ਭੋਗੇ, ਜੇ ਮੰਗੀ ਮੌਤ ਮਿਲੇ ਦਰਗਾਹੋਂ ਤਾਂ ਦੁਖੀਆ ਕਾਹਨੂੰ ਜੀਵੇ, ਕਿਸੇ ਦੇ ਕੋਈ ਵੱਸ ਹੈ ਫਿਰ ਕੀ ਕਰੀਏ, ਹੁਣ ਤੂੰ ਆਪ ਦੱਸ ਕੀ ਕਰੀਏ। ਪਰ ਕਿੱਕਰ ਕੋਲ ਰਾਤ ਵਾਲੇ ਥਾਂ ਹੀ ਆ ਕੇ ਉਹ ਇੱਕਦਮ ਬਿੰਦ ਦਾ ਬਿੰਦ ਚੁੱਪ ਕਰਨ ਮਗਰੋਂ ਜਿਵੇਂ ਦਾਨੀ ਨੂੰ ਦਿਲਾਸਾ ਦਿੰਦਾ ਬੋਲਿਆ, ਹੁਣ ਤੂੰ ਇਹਦੀ ਅਣਸ ਸਾਂਭੀ ਹੈ, ਜਦੋਂ ਕੁਛ ਸੰਭਲ ਗਈ ਅਸੀਂ ਲਿਆਵਾਂਗੇ, ਬਸ ਉਹ ਸਾਡੀ ਅਮਾਨਤ ਹੀ ਸਮਝੇ। ਹੁਣ ਤਾਂ ਮੋਦਨ ਦੀ ਨਿਸ਼ਾਨੀ ਉਹ ਰਹਿ ਗਈ, ਕੋਈ ਨਹੀਂ ਮੈਂ ਕਦੇ ਕਦਾਈ ਗੇੜਾ ਮਾਰਿਆ ਕਰੂੰ, ਪਰ ਜ਼ਰੂਰ ਉੱਧਰ ਹੀ ਨਾ ਆਹੋ, ਧਿਰ ਬਣੀ ਰਹੂ ਸਾਡੀ ਵੀ। ਦਾਨੀ ਨੇ ਬਿੰਦ ਕੇ ਉੱਥੇ ਪੈਰ ਮਲਿਆ, ਰਾਤ ਵਾਂਗ ਹੀ ਘੁੰਡ ਹੇਠੋਂ ਵਾਲ ਸੂਤ ਕਰਦਿਆਂ ਅੱਖਾਂ ਦੀ ਰੜਕ ਨੂੰ ਚੁੰਨੀ ਦੇ ਦੂਜੇ ਪੱਲੇ ਨਾਲ ਮਸਲਦਿਆਂ ਟਿੱਬਿਓਂ ਹੇਠ ਉੱਤਰ ਪਈ। ਰੁਲਦੂ ਨੇ ਉਹਦੀ ਪਿੱਠ ਵੇਖਣ ਲਈ ਸਿਰ ਉੱਚਾ ਕੀਤਾ ਤਾਂ ਉਹਦਾ ਜਮਤੀਲ ਕੱਦ ਬੁੱਤ ਵਾਵਰੋਲੇ ਚੁੜਦੇ ਝੰਬੀ ਦੇ ਤੀਲੇ ਵਾਂਗ ਜਾਪਿਆ ਅਤੇ ਉਹ ਤਰਹਿ ਗਿਆ। ਫਿਰ ਲੰਮੀਆਂ ਪਲਾਂਘਾਂ ਪੁੱਟਦਾ ਬੁਢਿਆਂਗ ਪਿੱਠ ਪਿੱਛੇ ਹੱਥ ਕਰੀ ਦਾਨੀ ਦੇ ਨਾਲ ਜਾ ਰਲਿਆ, ਸੱਚ ਦਾਨਕੁਰੇ ਹੁਣ ਤੂੰ ਜਾਏਂਗੀ ਕਿੱਥੇ, ਉੱਬੜਵਾਈ ਵਾਚ 'ਚ ਉਹਦੇ ਨੇੜੇ ਜਾ ਕੇ ਪੁੱਛਿਆ। ਦਾਨੀ ਡੰਡੀਓਂ ਰਤਾ ਪਾਸੇ ਹੋ ਕੇ ਖੜੋ ਗਈ, ਪਲ ਭਰ ਕੰਬਦੇ ਹੱਥਾਂ ਨਾਲ ਘੁੰਡ ਸੂਤ ਭਰ ਕਰਦੀ ਰਹੀ, ਫਿਰ ਪਹਿਲਾਂ ਵਾਂਗ ਹੀ ਚੁੰਨੀ ਦੇ ਪੱਲੇ ਨਾਲ ਅੱਖਾਂ ਮਸਲਦਿਆਂ ਉੱਪਰੀ ਪੜਾਈ ਵਾਚ 'ਚ ਬੋਲੀ, ਵਾਚ 'ਚ ਉੱਡੇ ਭੱਬੂ ਦਾ ਵੀ ਜੀ ਕੋਈ ਟਿਕਾਣਾ ਹੁੰਦਾ, ਅਤੇ ਫਿਰ ਮੱਲੋ ਮੱਲੀ ਉਹਦੀ ਭੁੱਬ ਫੇਰ ਨਿਕਲ ਗਈ। ਰੁਲਦੂ ਦਾ ਵੀ ਗੱਚ ਭਾਰ ਆਇਆ, ਮਨ ਇੰਨਾ ਬੇਕਾਬੂ ਹੋਇਆ ਕਿ ਉਸੇ ਪਲ ਪਿੱਠ ਭੁਆ ਕੇ ਪਿਛਾਂ ਮੁੜ ਪਿਆ, ਅਤੇ ਵਾਹੋ ਦਾਈ ਕਿੱਕਰ ਕੋਲ ਆ ਕੇ ਕਿੰਨਾ ਚਿਰ ਸੁਨਿਆਂ ਵਾਂਗ ਡੋਰਾ ਭੋਰਾ ਇੱਧਰ ਉੱਧਰ ਝਾਕਦਾ ਰਹਾ, ਪਿਛਾਂ ਤੱਕਣ ਦਾ ਹੀਆਂ ਨਹੀਂ ਪਿਆ। ਅਚਾਨਕ ਉਹਨੂੰ ਸੱਜੇ ਹੱਥ ਅਸਮਾਨ ਭੱਠੀ 'ਚ ਤਪੇ ਫਾਲੇ ਵਾਂਗ ਭਖਦਾ ਜਾਪਿਆ, ਸ਼ਾਇਦ ਲੋਈ ਪਾਟ ਰਹੀ ਸੀ, ਪਰ ਇੰਨੀ ਲਾਲੀ, ਇਸ ਲਾਲੀ ਤੋਂ ਤਾਂ ਇੱਕ ਪਾਟੇ ਲੇਫ ਵਰਗਾ ਬੱਦਲ ਸਾਰੇ ਦਾ ਸਾਰਾ ਸੱਜਰੇ ਡੁੱਲੇ ਠਰੇ ਹੋਏ ਲਹੂ ਵਰਗਾ ਦਿਸਦਾ ਸੀ। ਇਹਤੋਂ ਤਰਹਿ ਕੇ ਰੁਲਦੂ ਨੇ ਬੇਸੁਰਤਿਆਂ ਵਾਂਗ ਖੱਬੇ ਪਾਸੇ ਭੌਂਦਿਆਂ ਦੂਰ ਨਿਗਾਹ ਮਾਰੀ ਤਾਂ ਦਾਨੀ ਨਹੀਂ ਦਿਸੀ। ਦੋ ਕੁ ਵਾਰ ਅੱਖਾਂ ਝਮਕੀਆਂ ਤਾਂ ਕਾਨੇ ਕੀ ਖੜ ਸੁੱਕ ਜਿਹੀ ਬੇਰੀ ਕੋਲ ਜਾਂਦੀ ਦਾ ਭੁਲੇਖਾ ਪਿਆ, ਹੋਰ ਨੀਝ ਲਾ ਕੇ ਵੇਖਿਆ ਤਾਂ ਸਾਫ਼ ਦਿਸ ਪਿਆ, ਅਤੇ ਦੂਜੇ ਪਾਲੀ ਉਹਨੂੰ ਜਿਵੇਂ ਚਾਹੁੰਦੀ ਲੱਗ ਗਈ। ਇਹ ਮਹਿਸੂਸ ਹੋਇਆ ਜਿਵੇਂ ਧਰਮਰਾਜ ਦੇ ਦਰਬਾਰ 'ਚ ਖੜੋਤਾ ਹੋਵੇ, ਬੇਰੀ ਦੇ ਉੱਤਲੇ ਪਾਸੇ ਜਰੇ ਹੋਏ ਦਾਤੀ ਦੇ ਟੁੰਡ ਵਰਗਾ ਚੰਦ, ਧਰਮਰਾਜ ਦੇ ਅੱਧੇ ਲੋਹੇ ਦੇ ਅਤੇ ਅੱਧੇ ਸਿਉਣੇ ਦੇ ਚਿਹਰੇ ਦੇ ਲੋਹੇ ਵਾਲੇ ਪਾਸੇ ਦੀ ਫੁੱਟੀ ਅੱਖ ਵਰਗਾ ਜਾਪਿਆ, ਇਹ ਕੋਈ ਇਨਸਾਫ਼ ਹੈ ਜ਼ੁਲਮੀਆਂ, ਹਰਖੀ ਆਵਾਜ਼ ਨਾਲ ਉਹ ਆਪ ਮੁਹਾਰਾ ਹੀ ਬੋਲਿਆ ਅਤੇ ਉੱਧਰੋਂ ਪਿੱਠ ਭੁਆ ਕੇ ਠਰੇ ਹੋਏ ਰੇਤੇ 'ਤੇ ਬਹਿ ਗਿਆ। ਅਚਾਨਕ ਲੱਤਾਂ ਦੀ ਸੱਤਿਆ ਹੀ ਨਿਕਲ ਗਈ ਲੱਗੀ, ਉਹਦਾ ਮੂੰਹ ਹੁਣ ਪਿੰਡ ਵੱਲ ਸੀ। ਪਹਿਲਾਂ ਮੋਦਨ ਦੇ ਕੱਲੇ ਕਾਰੇ ਘਰ ਦਾ ਚੌੜ ਚਪੱਟ ਹੋਇਆ ਬੂਹਾ ਦਿਸਿਆ, ਫਿਰ ਸੱਖਣਾ ਸੁੰਨਾ ਵਿਹੜਾ, ਸਾਰੇ ਅੰਦਰ ਬਾਹਰ ਹੀ ਹਨੇਰ ਗੁਬਾਰ ਸੀ। ਪਿੰਡ ਦੇ ਕਸਮੈਲੇ ਕੋਠਿਆਂ ਬਨੇਰਿਆਂ ਬੂਹਿਆਂ ਵੱਲ ਤੱਕਿਆ ਤਾਂ ਸਭ ਉੱਪਰੇ ਪਰਾਏ ਦਿਸੇ, ਆਪਣਾ ਇੱਕੋ ਘਰ ਇਹਨਾਂ ਦੇ ਕਿਧਰੇ ਉੱਲੇ ਸੀ ਜਿੱਥੇ ਉਹਦਾ ਇਕੱਲਾ ਪੁੱਤਰ ਸੁੱਤਾ ਪਿਆ ਸੀ। ਲਾਲੀ ਦਾ ਤਾਂ ਹੋਰ ਚਿਲਕੀ ਤਾਂ ਘਰਾਂ ਦੇ ਬਨੇਰੇ ਨਿਖੜਵੇਂ ਦਿਸਣ ਲੱਗ ਪਏ।
ਪਰ ਰੁਲਦੂ ਸਿਰ ਮਾਰਦੇ ਉਹ ਬੜਵਾਈ ਬਾਅਦ 'ਚ ਫਿਰ ਬੋਲਿਆ, ਸਭ ਨੇਰ ਹੈ, ਸੁਣਿਆ ਨਹੀਂ ਸੱਜਣਾ ਬਾਜ ਹਨੇਰਾ। ਅਤੇ ਅਗਲੀ ਪਲ ਉਹ ਫੂਸ ਦੀ ਅੱਗ ਵਾਂਗ ਭੜਕਦਿਆਂ ਥਬੂਕਾ ਮਾਰ ਕੇ ਉੱਠ ਖੜੋਤਾ, ਹਰਖੀ ਹੋਈ ਬਾਅਦ 'ਚ ਦੰਦ ਪੀਂਦਿਆਂ ਜਿਵੇਂ ਕ੍ਰੋਧ 'ਚ ਕੜਕਿਆ, ਪਰ ਐਂਕ ਵੇਲੇ ਝੱਲਾਂ ਨੂੰ ਅੱਗ ਲਾ ਕੇ ਦੁਸ਼ਮਣਾ ਜਾਏਗਾ ਕਿੱਥੇ, ਹੈਂ ਦੱਸ ਖਾਂ ਭਲਾ ਐਂ ਜਾਏਗਾ ਕਿੱਥੇ ਹੈਂ। ਅਤੇ ਉਹ ਚੌੜ 'ਚ ਪੱਟ ਪਏ ਬੂਹੇ ਵਾਲੇ ਉਹ ਧਾ ਕੇ ਗਿਆ, ਜਿਵੇਂ ਸੱਚੀ ਰੁੱਸ ਕੇ ਜਾਂਦੇ ਮੋਦਨ ਨੂੰ ਘੇਰ ਕੇ ਮੋੜਨ ਚੱਲਿਆ ਹੋਵੇ। ਧੰਨਵਾਦ, ਸਮਾਪਤ।